सतिकार विजन पंजाब टीवी देख रहे देश विदेश के दर्शकों का स्वागत है। प्रोग्राम चल रहा जी स्टार टॉक ते मैं हां तुहाडे नाल अनु कौड़ा। अक्सर असी साडे शो दे विच थोड़ी मुलाकात करवाउने आ स्टार्स दे नाल जिहड़े कि पर्दे दे अगे रह के काम करदे ने, जिहड़े कि तुहानू दिखदे रहिंदे ने पर्दे दे, बट उहनां नू पर्दे ते लिआउण दे पिछे, पर्दे दे उत्ते जिन्ने सोहणे ओह लगदे ने उहनां नू ओने सोहणे बणाउण दे पिछे बहुत वड्डी टीम हुंदी है, जिन्हां दे विच ही हुंदे ने एडिटर्स। ते अज असी उहनां एडिटर्स दे नाल ही तुहानू मिलवावांगे ते गल्लबात करांगे कि इंडस्ट्री दे विच उहनां दी पहचान क्यों पिछे दबी रहि जांदी, क्यों उहनां दा नाम अगे नहीं आ पाउंदा। इस सारी चीज़ां बारे उन्होंने गलबात करांगे। तो साडे नाल अज मौजूद ने टेप हेड तो सरबजीत सोहल जी, अमन कलसी जी ते नाल दी नाल मयंक थापर जी। इस चीज़ दे विच अपने अंडर असिस्टेंट्स रखते हो, इंपलॉयज रखते हो, ठीक है, वो कितने ना कितने तुहाडे सोर्सिज नू यूज़ करके साइड ते हो जांदे ने, तां कितने ना कितने टीम बनाने लई मैनूं ब्रदर्स की लोड़ सी। कितने ना कितने एडिटर की ये चीज़ है भी उन्हें पेशेंस रखने पैने, जे पेशेंस नहीं है फिर ये लाइन है नहीं एडिटर। इस लाइन का कोई भी एडिटर नहीं होएगा जिन्हों कहते हैं जिदा पैसा ना दबिया गया हो। नहीं कहते भी असं परफेक्ट हाँ, मैं कभी भी ये नहीं कहता हूँ भी साड़ी लाइन के सही गलत कुछ है। जे थोड़ी सोच ना मैच कर गया साडा किया हुआ काम तो वह सही है, जे थोड़ी सोच के नाल वो नहीं मैच किया जो असी एडिट करके दिता, जो क्रिएटिविटी असी करके दिती है तो वह गलत है। ट्रेडिशन बननी बहुत ज़्यादा जरूरी है। पिछले 25-30 साल तो पंजाबी इंडस्ट्री के चीज़ कोशिश करी जा रही है, पर गल ये है भी जो चीज़ ये बना रहा, जो भी इंसान इस चीज़ को क्रिएट करने की कोशिश कर रहा, बाकी जड़े ने जेडे उन्होंने नाल नहीं सहमति करते, वो एक्सैप्ट ही नहीं करते इस चीज़ में। ड्रीम जरूर सी डायरेक्टर से भी जेडे भी सा खास सानू उन्हों का काम कर मिले, वो है बलजीत सिंह दियो, हालांकि शायद मैंने बलजीत भाई ना जानते हो फेस या कुछ इदा कभी उन्होंने ना पता हो, पर मेरे लिए वड्डी चीज़ ऑलमोस्ट मूवीज़ ने जिहड़ियां कि कहिंदे उरियों दी बॉम्बे जा चुकियां ने, उत्थे ही एडिट हुंदियां ने, उत्थे ही सारा उन्होंने पैकेज मिलता, पर काफ़ी हद तक डायरेक्टर्स प्रोड्यूसर नू पंजाब दे विच भी ट्राई करना चाहिए वा, काफ़ी टैलेंट हैगा वा जिहड़ा कि तुहानू उन्ना ही बैटर कम उरे भी प्रोवाइड कर सकदा वा। ਸਾਡਾ ਬਸ ਨਾਮ ਆ ਜਾਇਆ ਕਰੇ, ਕ੍ਰੈਡਿਟ ਆ ਜਾਇਆ ਕਰੇ, ਸਾਡੀ ਮਿਹਨਤ ਦੇ ਪੈਸੇ ਮਿਲ ਜਾਇਆ ਕਰੇ, ਬਸ ਅਸੀਂ ਵੀ ਉਹਨਾਂ ਨੂੰ ਜੀ ਕਰਦੇ ਉਹ ਵੀ ਸਾਨੂੰ ਜੀ ਕਰਨ ਬਸ ਕਰੇ। नाम तो बेशक अगे आ जाता है, वह भी मेरे ख्याल 5-6 साल पहला वह भी नहीं आन दिता जाता, हूँ एडिटर्स का नाम अगे आना जरूर शुरू होया, पर उन्होंने जो चेहरे ने वह अक्सर कैमरे के पिछे ही रह जाते हैं, उन्होंने पहचान करनी बड़ी औखी हो जाती है, कई बार कोल भी खड़े हो तो पता नहीं लगता अच्छा इन्होंने इन्ना काम कर लिया। तुसी की अपने वालों की कोशिश कर रहे हो कि एडिटर्स का नाम भी हुण अगे आ सके? देखो सब तो पहली गल तो यह है भी साडे लई नाम लैके आना अगे बहुत जरूरी सीगा जी, मैं तुसी कहने भी पहला एडिटर्स के नाम नहीं सी आते हैं, मतलब बहुत क्रू यह जहा है भी जेडे कहते नाम जिन्हों के अगे नहीं आ पाते हैं बिहाइंड के कैमरे, मतलब एक एडिटर कैटेगरी असं इदा समझते भी जी बहुत जरूरी है, तो सारिया जरूरी ने, पर इन्हों असी अपने वालों जी कोशिश करते सारे एडिटर वही कोशिश करते असी बद तो बद अपने नाम को डायरेक्टर्स नाल डिस्कस करके प्रोड्यूसर नाल डिस्कस करके उन्होंने फ्लैश करिए अगे, तो जिवें सोशल मीडिया होंगे नहीं अगर टीवीज के उत्ते आते प्रोमोज के उत्ते आता उन्होंने उत्ते नाम दिते जाते थे भी उत्थे कोशिश करते बद तो बद गाने असी अपना नाम शो कर सकीए, फिर सोशल मीडिया आया ये थोड़ा जहा ईजी होया भी असी वो तो वह अपने आर्टिस्टा कहीए भी अपने ब्रदरस कहीए भी टैग करो या वो नाम को फ्लैश करो साढ़े नाल, तो उत्थे असी काफ़ी कोशिश करते रहे हैं हमेशा हूँ भी कर रहे हैं कि जिन्हें भी एडिटर्स ने सारे कोशिश कर रहे हैं भी अपने नाम को मूहरे लेके आने लई फेस लेके आना, तो हजे शुरुआत कर रहे हैं पर उहदे लई सानू होर बहुत चीज़ा करनी पैंदियां ने, मतलब कि आर्टिस्टा दे नाल कॉन्टैक्ट्स वो तो वह रखने, डायरेक्टर्स दे नाल जो काम लैके आते हैं उन्होंने नाल सोशल मीडिया से बद तो बद दिखना ताकि पता लग सके भी इस बंदे ने इस एडिटर ने इन्ना कंटेंट किया होया तो वो ये फेस है वह बिल्कुल।
ਤੇ ਤੁਸੀਂ ਕਈ ਮੇਰੇ ਖਿਆਲ ਨਾਲ ਤੁਹਾਨੂੰ ਵੀ ਹੁਣ 12 ਸਾਲ ਹੋ ਚੁੱਕੇ ਨੇ ਇੰਡਸਟਰੀ ਦੇ ਵਿੱਚ ਕੰਮ ਕਰਦੇ ਹੋਏ, ਜਦੋਂ ਤੁਸੀਂ ਐਡੀਟਿੰਗ ਕਰਨੀ ਸਟਾਰਟ ਕੀਤੀ ਸੀ, ਜਦੋਂ ਤੁਸੀਂ ਸੋਚਿਆ ਕਿ ਮੈਂ ਐਡੀਟਰ ਬਣਨਾ, ਉਦੋਂ ਇਹ ਚੀਜ਼ ਤੁਹਾਨੂੰ ਮੇਰੇ ਖਿਆਲ ਨਾਲ ਪਤਾ ਸੀ ਕਿ ਐਡੀਟਰ ਜਿਹੜੇ ਨੇ ਉਹ ਹਲੇ ਅੱਗੇ ਨਹੀਂ ਆਉਂਦੇ, ਉਹਦੇ ਲਈ ਬਹੁਤ ਸਾਰੀ ਮਿਹਨਤ ਕਰਨੀ ਪਊਗੀ, ਫਿਰ ਵੀ ਤੁਸੀਂ ਐਡੀਟਿੰਗ ਫੀਲਡ ਹੀ ਕਿਉਂ ਚੂਜ਼ ਕੀਤੀ, ਕੀ ਇੰਟਰਸਟਿੰਗ ਲੱਗਿਆ ਤੁਹਾਨੂੰ ਐਡੀਟਿੰਗ ਫੀਲਡ ਦੇ ਵਿੱਚ? ਜਿਵੇਂ ਛੋਟੇ ਹੁੰਦੇ ਤੋਂ ਸੀਗਾ ਕੰਪਿਊਟਰ ਨਾਲ ਕਾਫੀ ਜ਼ਿਆਦਾ ਲਗਾਵ ਸੀਗਾ, ਵੀ ਜੋ ਚੀਜ਼ਾਂ ਸਿੱਖ ਰਹੇ ਸੀ ਉਹਦੇ 'ਤੇ ਉਹ ਇੰਟਰਸਟਿੰਗ ਲੱਗਦੀਆਂ ਸੀਗੀਆਂ, ਅਤੇ ਇਸ ਚੀਜ਼ ਨੂੰ ਦੇਖਿਆ ਵੀ ਇਹ ਲਾਈਨ ਅੱਛੀ ਲੱਗ ਰਹੀ ਹੈ ਇੰਟਰਸਟਿੰਗ। ਇਹਦੇ 'ਚ ਉਦੋਂ ਅਸੀਂ ਇਹ ਸੋਚਿਆ ਨਹੀਂ ਸੀਗਾ ਵੀ ਐਡੀਟਰ ਲਈ ਵੀ ਉਹਨੂੰ ਇਸ ਮੁਕਾਮ ਤੱਕ ਲੈ ਕੇ ਆਉਣਾ ਜਾਂ ਕੁਛ ਇੱਦਾਂ, ਮਤਲਬ ਇੱਕ ਚੀਜ਼ ਸੀਗੀ ਵੀ ਜੋ ਚੀਜ਼ ਕਰ ਰਹੇ ਹਾਂ ਅਸੀਂ ਵੀ ਇਹਨੂੰ ਬੈਟਰ ਤੋਂ ਬੈਟਰ ਕਰਨਾ ਵਾ, ਮਤਲਬ ਜੋ ਚੀਜ਼ ਅਸੀਂ ਪਿੱਛੇ ਕਰਤੀ ਉਹਨੂੰ ਨੈਕਸਟ ਟਾਈਮ ਹੋਰ ਵੀ ਜ਼ਿਆਦਾ ਬੈਟਰ ਕਰਨਾ। ਅਤੇ ਇੱਦਾਂ ਹੀ ਕਰਦੇ ਕਰਦੇ ਜਿਵੇਂ ਸੌਂਗਸ ਆਉਂਦੇ ਗਏ, ਨਾਮ ਆਉਂਦਾ ਗਿਆ ਅੱਗੇ, ਫਿਰ ਸਮਝ ਆਈ ਵੀ ਇਸ ਚੀਜ਼ ਨੂੰ ਹੋਰ ਫਲੈਸ਼ ਲੈ ਕੇ ਆਉਣਾ, ਵੀ ਇਹ ਹਜੇ ਚੀਜ਼ ਦਿਖ ਨਹੀਂ ਰਹੀ ਬਾਹਰ। ਜੀ ਮੈਂ ਤੁਹਾਡੀ ਗੱਲ ਕਰੀਏ ਤੇ ਤੁਸੀਂ ਤੁਹਾਨੂੰ ਕੀ ਮਤਲਬ ਇੰਟਰਸਟਿੰਗ ਲੱਗਿਆ ਇਸ ਲਾਈਨ ਦੇ ਵਿੱਚ ਕਿ ਤੁਸੀਂ ਸੋਚਿਆ ਕਿ ਹਾਂ ਮੈਂ ਐਡੀਟਿੰਗ ਫੀਲਡ ਦੇ ਵਿੱਚ ਜਾਵਾਂ? ਮੇਰੀ ਇਹ ਸਟੋਰੀ ਤੁਹਾਡਾ ਇਦਾਂ ਹੈ ਕਿ ਮੈਂ ਜਦ ਸੋਚਿਆ ਸੀਗਾ ਕਰਨ ਦਾ, ਉਹ ਦੈਟ ਟਾਈਮ ਮੈਂ ਜੋਬ ਕਰ ਰਿਹਾ ਸੀ ਕਿਤੇ, ਓਕੇ, ਤੇ ਆਈ ਗੋਟ ਮੇਰਾ ਐਕਸੀਡੈਂਟ ਹੋ ਗਿਆ ਸੀ ਉਸ ਵੇਲੇ, ਤੇ ਮੈਂ ਸਾਰੀ ਚੀਜ਼ਾਂ ਕਰ ਚੁੱਕਿਆ ਸੀ ਟਿਲ ਦੈਟ ਟਾਈਮ, ਤੇ ਪੈਸ਼ਨ ਸੀਗਾ ਸ਼ੁਰੂ ਤੋਂ ਹੀ ਕਰਨ ਦਾ, ਪਰ ਐਗਜੈਕਟ ਵੇ ਨਹੀਂ ਮਿਲ ਰਿਹਾ ਸੀ ਕਿ ਕਿੱਧਰੋਂ ਕਰੀਏ। ਭਾਈ ਦਾ ਨਾਮ ਸੁਣਿਆ ਹੋਇਆ ਸੀਗਾ, ਫਿਰ ਬਸ ਲਾਸਟ ਆਪਸ਼ਨ ਇਹੀ ਸੀਗੀ ਕਿ ਹੁਣ ਕੋਰਸ ਕਰ ਲੈਣਾ, ਕਿਉਂਕਿ ਮੈਂ ਫਿਰ ਜੋਬ ਵੀ ਛੱਡਤੀ ਸੀ ਸਾਲ ਕਰੀ ਸੀਗਾ, ਫਿਰ ਐਡਮਿਸ਼ਨ ਲਈ, ਫਿਰ ਅਸੀਂ ਸਾਰੇ ਮਿਲੇ ਉੱਥੇ, ਫਿਰ ਇੱਦਾਂ ਮੇਰਾ ਪ੍ਰੋਸੈਸ ਸ਼ੁਰੂ ਹੋਇਆ 2012 ਤੋਂ। ਓਕੇ, ਸੋ ਅਮਨ ਤੁਹਾਡੀ ਜੇ ਗੱਲ ਕਰੀਏ, ਤੁਸੀਂ ਪੋਸਟਰ ਮੇਕਿੰਗ, ਤੁਸੀਂ ਪੋਸਟਰਸ ਬਣਾਉਂਦੇ ਹੋ, ਕੀ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਹੋ? ਕਈ ਸਿੰਗਰ ਤਾਂ ਪਹਿਲਾਂ ਹੀ ਕਹਿ ਦਿੰਦੇ ਕਿ ਜੋ ਸਾਡੀ ਵੀਡੀਓ ਪਹਿਲਾਂ ਦੇਖ ਲਓ ਪੋਸਟਰ ਬਣਾਉਣ ਤੋਂ ਪਹਿਲਾਂ, ਕਿ ਕਿੱਦਾਂ ਦਾ ਵਿਜ਼ਨ ਰੱਖਣਾ, ਉਹ ਫਿਰ ਆਪਾਂ ਉਸ ਵਿਜ਼ਨ ਨੂੰ ਸੋਚ ਕੇ ਉਹਨਾਂ ਨਾਲ ਡਿਸਕਸ ਕਰਕੇ ਆਪਾਂ ਪੋਸਟਰ ਬਣਾਈ ਦੇ। ਮਤਲਬ ਇਹੋ ਜਿਹੀ ਤਾਂ ਨਹੀਂ ਹੈ, ਕਈ ਹੁੰਦੇ ਆ ਕਿ ਕਹਿੰਦੇ ਕਿ ਵੀ ਆਪਾਂ ਥਰਡ ਪਾਰਟੀ ਟਾਈਪ ਪੋਸਟਰ ਚਾਹੀਦਾ, ਆਪਾਂ ਨੂੰ ਕੋਈ ਲਿੰਕ ਨਹੀਂ ਹੈਗਾ ਸਾਡੇ ਗਾਣੇ ਨਾਲ ਰੱਖਣ, ਆਪਾਂ ਕੋਈ ਹੋਰ ਚੀਜ਼ ਬਣਾਉਣੀ, ਉਹਨਾਂ ਨਾਲ ਇਹ ਫਿਰ ਆਊਟਪੁੱਟ ਦਾ ਨਿਕਲ ਜਾਂਦਾ। ਅੱਛਾ ਜੀ, ਸਰ ਤੁਸੀਂ ਹੁਣ ਤਿੰਨਾਂ ਦੀ ਜਿਵੇਂ ਇੱਕ ਟੀਮ ਹੈ ਤੁਹਾਡੀ, ਤੁਸੀਂ ਐਡੀਟਿੰਗ ਕਰਦੇ ਹੋ, ਤੁਸੀਂ ਪੋਸਟਰ ਬਣਾਉਂਦੇ ਹੋ, ਸੋ ਤੁਸੀਂ ਤਿੰਨੋਂ ਜਦੋਂ ਮਿਲੇ, ਕਿਵੇਂ ਸੋਚ ਮਿਲੀ ਤੁਹਾਡੀ ਕਿ ਹਾਂ ਅਸੀਂ ਤਿੰਨੋਂ ਹੁਣ ਇਕੱਠੇ ਕੰਮ ਕਰ ਸਕਦੇ ਹਾਂ, ਕਿਉਂਕਿ ਆਪਸ ਦੀ ਅੰਡਰਸਟੈਂਡਿੰਗ ਵੀ ਉਦਾਂ ਦੀ ਹੋਣੀ ਚਾਹੀਦੀ ਹੈ, ਤੇ ਕਿਵੇਂ ਤੁਸੀਂ ਨਾਮ ਸੋਚਿਆ ਵੀ ਹੁਣ ਟੇਪ ਹੈਡ ਰੱਖਣਾ? ਅਸੀਂ ਤਾਂ ਜਿਵੇਂ ਹੁਣ ਜਿਵੇਂ ਉਹ ਦੱਸਿਆ 2012 'ਚ ਅਸੀਂ ਨਾ ਉੱਥੇ ਕੋਰਸ ਕਰ ਰਹੇ ਸੀ ਮਲਟੀਮੀਡੀਆ ਦਾ, ਅਤੇ ਭਾਅ ਜੀ ਉੱਥੇ ਆਉਂਦੇ ਹੁੰਦੇ ਸੀ, ਸਟੂਡੈਂਟ ਸੀ ਉੱਥੇ, ਮੈਂ ਵੀ ਇਸ ਟਾਈਮ ਕੋਰਸ ਕਰ ਰਿਹਾ ਕੋਰਸ ਕਰ ਰਹੇ ਸੀ ਉੱਥੇ ਡਿਊਰਿੰਗ ਜੋਬ ਕਰਦਾ ਸੀ ਐਡੀਟਰ ਦੀ, ਉਹਦੇ ਨਾਲ ਨਾਲ ਕੋਰਸ ਕਰ ਰਿਹਾ ਸੀ। ਅਸੀਂ ਸਾਰੇ 3D ਟਾਈਪ ਸਿੱਖ ਰਹੇ ਸੀ, 3D ਬਣਾਉਣਾ ਸਿੱਖ ਰਹੇ ਸੀ, 3D ਐਨੀਮੇਸ਼ਨ ਹੋ ਗਿਆ ਕੁਛ ਇਹੋ ਜਿਹਾ ਸਿੱਖ ਰਹੇ ਸੀ। ਸਾਨੂੰ ਉਹ ਵੀ ਇੱਕ ਸਬੱਬ ਬਣ ਗਿਆ ਮਿਲਣ ਦਾ, ਇਹਨਾਂ ਨਾਲ ਅਸੀਂ ਮਿਲੇ ਜੀ, ਕੋਈ ਸਿੰਗਰ ਸਾਡੇ ਕੋਲ ਆਇਆ, ਅਸੀਂ ਉਹਨਾਂ ਨਾਲ ਗੱਲ ਕਰੀ, ਅਸੀਂ ਐਡੀਟਿੰਗ ਕਰਾਉਣੀ ਹੈ ਜੀ ਸਰਬਜੀਤ ਸੋਹਲ ਤੋਂ, ਤੁਹਾਡੇ ਨਾਲ ਦੇਖਿਆ, ਤੁਹਾਨੂੰ ਜਾਣਦਾ ਜੀ, ਕਿ ਹਾਂਜੀ ਸਾਡੇ ਇੰਸਟੀਟਿਊਟ ਆਉਂਦੇ। ਉਹ ਫਿਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਇਹਨਾਂ ਨਾਲ ਗੱਲਬਾਤ ਕੀਤੀ, ਅਸੀਂ ਕਰ ਦਿੰਦੇ ਐਡੀਟਿੰਗ ਕਰੀ। ਮਤਲਬ ਉਹ ਸਾਡਾ ਪਹਿਲਾ ਪ੍ਰੋਜੈਕਟ ਸੀ ਜਿਹੜਾ ਇਕੱਠਾ ਕਰਿਆ ਸੀ, ਉਹ ਤੋਂ ਬਾਅਦ ਫਿਰ ਸਾਡੀ ਇੰਨੀ ਅਟੈਚਮੈਂਟ ਹੋ ਗਈ ਹੌਲੀ ਹੌਲੀ, ਫਿਰ ਇਹ ਸਾਨੂੰ ਇੱਥੇ ਚੰਡੀਗੜ੍ਹ ਲੈ ਕੇ ਆਏ, ਸਾਨੂੰ ਕਿਤੇ ਇਹਨਾਂ ਨੇ ਜੋਬ ਦਵਾਈ ਕਿ ਵੀ ਹਜੇ ਤੁਸੀਂ ਇੱਥੇ ਕਰੋ, ਆਪਣਾ ਗਰੋ ਕਰੋ, ਐਕਸਪੀਰੀਅੰਸ ਲਓ, ਜਦੋਂ ਮੇਰੇ ਕੋਲ ਕੰਮ ਵੱਧ ਜੂਗਾ ਮੈਂ ਤੁਹਾਨੂੰ ਦੁਬਾਰਾ ਬੁਲਾ ਲਊਂਗਾ, ਤੁਸੀਂ ਇੰਨੀ ਦੇਰ 'ਚ ਇੰਡਸਟਰੀ 'ਚ ਐਕਸਪੀਰੀਅੰਸ ਲਓ। ਅਸੀਂ 13-14 ਇੱਕ ਦੋ ਸਾਲ ਅਸੀਂ ਮਿਊਜ਼ਿਕ ਡਾਇਰੈਕਟਰ ਦੇ ਨਾਲ ਰਹੇ, ਉਹਨਾਂ ਨਾਲ ਕੰਮ ਕਰਕੇ ਫਿਰ ਅਸੀਂ ਵਾਪਸ ਆ ਗਏ, ਫਿਰ ਅਸੀਂ ਟੀਮ ਬਣਾ ਲਈ ਸੀ ਪਹਿਲਾਂ। ਠੀਕ ਹੈ ਜੀ, ਫਿਰ ਨਾਮ ਹੁਣ ਟੇਪ ਹੈਡ ਜਿਵੇਂ ਰੱਖਿਆ, ਉਹ ਨਾਮ ਕਿਵੇਂ ਡਿਸਾਈਡ ਹੋਇਆ? ਨਹੀਂ ਮਤਲਬ ਇਹਦੇ ਵਿੱਚ ਐਂ ਸੀਗਾ ਸਾਡਾ ਵੀ ਇਸ ਲਾਈਨ ਦੇ ਵਿੱਚ ਖਾਸ ਕਰਕੇ ਟਰਸਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਿਲਕੁਲ, ਤੁਸੀਂ ਜੇ ਇੱਕ ਨਾਮ ਬਣ ਗਿਆ ਤੁਹਾਡਾ, ਤੁਸੀਂ ਇੱਕ ਟੀਮ ਬਣਾ ਰਹੇ ਹੋ, ਜੇ ਤੁਸੀਂ ਇਸ ਚੀਜ਼ ਦੇ ਵਿੱਚ ਆਪਣੇ ਅੰਡਰ ਅਸਿਸਟੈਂਟਸ ਰੱਖਦੇ ਹੋ, ਇੰਪਲੋਇਜ਼ ਰੱਖਦੇ ਹੋ, ਠੀਕ ਹੈ, ਉਹ ਕਿਤੇ ਨਾ ਕਿਤੇ ਤੁਹਾਨੂੰ ਇੱਕ ਚੀਜ਼ ਕਰਦੇ ਵੀ ਤੁਹਾਡੇ ਸੋਰਸਿਸ ਨੂੰ ਯੂਜ਼ ਕਰਕੇ ਸਾਈਡ 'ਤੇ ਹੋ ਜਾਂਦੇ ਨੇ, ਜਾਂ ਤੁਹਾਡੇ ਤੋਂ ਨੌਲੇਜ ਲੈ ਕੇ ਇੱਕ ਸਾਈਡ 'ਤੇ ਸੈਪਰੇਟ ਹੋ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਟੀਮ ਬਣਾਉਣ ਲਈ ਮੈਨੂੰ ਬ੍ਰਦਰਸ ਦੀ ਲੋੜ ਸੀਗੀ, ਮੈਨੂੰ ਇੰਪਲੋਇਜ਼ ਨਹੀਂ ਚਾਹੀਦੇ ਸੀ, ਕਿਉਂਕਿ ਮੈਂ ਖੁਦ ਜੋਬ ਕੀਤੀ ਹੋਈ ਸੀ, ਮੈਨੂੰ ਪਤਾ ਸੀ ਕਿ ਕਿਵੇਂ ਟ੍ਰੀਟ ਕਰਦੇ ਆ ਅਤੇ ਕੀ ਚੀਜ਼ਾਂ ਹੁੰਦੀਆਂ ਨੇ, ਅਤੇ ਅਸਿਸਟੈਂਟਸ ਵੀ ਕਹਿੰਦੇ ਆ ਮੈਂ ਜੇ ਕੋਈ ਰੱਖਦਾ ਤਾਂ ਉਹਨਾਂ ਦਾ ਵੀ ਨਹੀਂ ਕੁਛ ਪਤਾ ਸੀ ਵੀ ਉਹ ਕਦੋਂ ਮੈਨੂੰ ਛੱਡ ਕੇ ਜਾ ਸਕਦੇ ਨੇ, ਮੈਂ ਉਹਨਾਂ ਨੂੰ ਸਾਰਾ ਟ੍ਰੇਨ ਕਰਾਂ ਅਤੇ ਐਂਡ ਕਦੋਂ ਛੱਡ ਕੇ ਚਲੇ ਜਾਣ, ਅਤੇ ਮੈਨੂੰ ਕਾਫੀ ਟਰਸਟੀ ਬ੍ਰਦਰਸ ਵਾਂਗੂ ਚਾਹੀਦੇ ਸੀਗੇ, ਤਾਂ ਉਹ ਮੈਨੂੰ ਕਿਤੇ ਨਾ ਕਿਤੇ ਜਦੋਂ ਅਸੀਂ ਇਕੱਠੇ ਹੋਏ ਹਾਂ, ਅਸੀਂ ਕੰਮ ਕਰਨਾ ਸ਼ੁਰੂ ਕੀਤਾ, ਮਤਲਬ ਇੱਕ ਦੂਸਰੇ ਨੂੰ, ਫਿਰ ਹੌਲੀ ਹੌਲੀ ਟਰਸਟ ਬਣਨਾ ਸ਼ੁਰੂ ਹੋਇਆ, ਅਤੇ ਅਸੀਂ ਫਿਰ ਉਸ ਟਾਈਮ ਦੇ ਵਿੱਚ ਐਡੀਟਿੰਗ ਦਾ ਜਦੋਂ ਕੰਮ ਸ਼ੁਰੂ ਕੀਤਾ ਨਾਲ ਨਾਲ, ਵੀ ਜੋ ਸੋਰਸਿਸ ਮੇਰੇ ਕੋਲ ਸੀਗੇ ਉਹਦੇ ਨਾਲ ਅਸੀਂ ਸੈਟਅਪਸ ਲਗਾਉਣੇ ਸ਼ੁਰੂ ਕੀਤੇ, ਆਪਣਾ ਸੈਟਅਪ ਵਧਾਇਆ, ਫਿਰ ਉਸ ਉੱਥੇ ਅਸੀਂ ਫੀਲ ਕੀਤਾ ਵੀ ਜਿਹੜੀ ਐਡੀਟਿੰਗ ਕਰ ਰਹੇ ਹਾਂ ਅਸੀਂ, ਠੀਕ ਹੈ,
ਇਹਦੇ 'ਚ ਅਸੀਂ ਐਡੀਟਰਸ ਨੂੰ ਕਹਿੰਦੇ ਡਾਇਰੈਕਟਰਸ ਨੂੰ ਅਸੀਂ ਕਹਿ ਦਿੰਦੇ ਹਾਂ ਵੀ ਆਹ ਚੀਜ਼ ਦੀ ਕਮੀ ਹੈ ਜਾਂ ਉਹ ਆ, ਫਿਰ ਅਸੀਂ ਰੀਅਲਾਈਜ਼ ਕੀਤਾ ਵੀ ਸਾਨੂੰ ਖੁਦ ਵੀ ਡਾਇਰੈਕਟ ਕਰਕੇ ਦੇਖਣਾ ਚਾਹੀਦਾ ਤਾਂ ਕਿ ਸਾਨੂੰ ਉਸ ਚੀਜ਼ ਦਾ ਵੀ ਐਕਸਪੀਰੀਅੰਸ ਮਿਲੇ ਅਤੇ ਅਸੀਂ ਆਪਣੀ ਬਾਕੀ ਕਲਾਇੰਟਸ ਨੂੰ ਤਾਂ ਜਾਂ ਫਿਰ ਆਪਣੇ ਆਪ ਨੂੰ ਅਪਡੇਟ ਕਰਨ ਲਈ ਵੀ ਕਿੰਨਾ ਚੀਜ਼ਾਂ ਦੇ ਉੱਤੇ ਧਿਆਨ ਰੱਖਿਆ ਜਾ ਸਕਦਾ। ਫਿਰ ਅਸੀਂ ਉਸ ਟਾਈਮ ਟੀਮ ਬਣਾਈ ਸੀਗੀ ਪੈਸਾ ਬਹੁਤ ਮਾਰਿਆ ਜਾਂਦਾ ਐਡੀਟਰਸ ਦਾ ਕਿਉਂਕਿ ਉਹ ਪਿੱਛੇ ਰਹਿੰਦੇ ਕੈਮਰੇ ਤੋਂ, ਪਤਾ ਨੀ ਲੱਗਦੀਆਂ ਕਈ ਚੀਜ਼ਾਂ, ਕਈ ਵਾਰ ਅੱਗੇ ਵੀ ਨੀ ਆਉਂਦੇ ਕਿਉਂਕਿ ਇੰਨਾ ਨਾਮ ਨੀ ਹੁੰਦਾ ਤੇ ਕੋਈ ਗੌਰ ਵੀ ਨੀ ਕਰਦਾ ਜ਼ਿਆਦਾ ਅੱਛਾ ਹੋ ਗਿਆ ਹੋਣਾ ਕੋਈ ਗੱਲ ਨਹੀਂ ਤਾਂ ਪੈਸਾ ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਕਿਹਾ ਵੀ ਬਹੁਤ ਮਾਰਿਆ ਜਾਂਦਾ ਤੁਹਾਡੇ ਨਾਲ ਇੱਦਾਂ ਦਾ ਕੁਛ ਹੋਇਆ? ਬਿਲਕੁਲ ਹੋਇਆ ਜੀ, ਇਸ ਲਾਈਨ ਦਾ ਕੋਈ ਵੀ ਐਡੀਟਰ ਨਹੀਂ ਹੋਏਗਾ ਜਿਹਨੂੰ ਕਹਿੰਦੇ ਆ ਜਿਹਦਾ ਪੈਸਾ ਨਾ ਦੱਬਿਆ ਗਿਆ ਹੋਵੇ। ਹੁਣ ਤਾਂ ਕਾਫੀ ਹੱਦ ਤੱਕ ਇਹ ਹੋ ਚੁੱਕਿਆ ਵੀ ਅਸੀਂ ਪਹਿਲਾਂ ਹੀ ਪੇਮੈਂਟ ਲੈ ਕੇ ਫੇਰ ਹੀ ਪ੍ਰੋਜੈਕਟ ਦਿੰਦੇ ਹਾਂ। ਪ੍ਰੋਜੈਕਟ ਜਦੋਂ ਸਾਡੇ ਕੋਲ ਆਉਂਦਾ ਉਦੋਂ ਵੀ ਅਸੀਂ ਐਡਵਾਂਸ ਲੈਂਦੇ ਹਾਂ ਅਤੇ ਜਦੋਂ ਅਸੀਂ ਡਿਲੀਵਰ ਕਰਨਾ ਉਦੋਂ ਵੀ। ਅਤੇ ਜਦੋਂ ਅਸੀਂ ਸਟਾਰਟਿੰਗ ਕੀਤੀ ਸੀ ਉਸ ਟਾਈਮ ਦੇ ਵਿੱਚ ਕਾਫੀ ਪ੍ਰੋਜੈਕਟਸ ਇਹੋ ਜਿਹੇ ਆਉਂਦੇ ਸੀਗੇ ਜਿਹਨਾਂ ਨੂੰ ਅਸੀਂ ਕਰਕੇ ਸਾਨੂੰ ਉਹ ਦੇਣੇ ਪੈਂਦੇ ਸੀਗੇ ਕਿਉਂਕਿ ਰਿਲੀਜ਼ਿੰਗ ਹੁੰਦੀ ਸੀ ਉਹਨਾਂ ਦੀ, ਅਸੀਂ ਸਾਨੂੰ ਇਸੀ ਵੀ ਉਹਨਾਂ ਦਾ ਕਿਤੇ ਪ੍ਰੋਜੈਕਟ ਨਾ ਕਿਤੇ ਦੱਬ ਜਾਏ ਜਾਂ ਕੁਛ ਹੋ ਜਾਵੇ, ਅਸੀਂ ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਰਿਲੇਸ਼ਨਸ ਬਣਨਗੇ ਸਾਡੇ ਤਾਂ ਅਸੀਂ ਉਸ ਚੀਜ਼ ਨੂੰ ਉਹ। ਪਰ ਉਸ ਚੱਕਰ ਦੇ ਵਿੱਚ ਉਹ ਨਾ ਪੇਮੈਂਟਸ ਆਉਂਦੀਆਂ ਸੀਗੀਆਂ, ਕਈ ਵਾਰ ਤਾਂ ਪ੍ਰੋਜੈਕਟ ਵੀ ਦੋ ਦੋ ਤਿੰਨ ਤਿੰਨ ਸਾਲ ਸਾਡੇ ਕੋਲ ਪਏ ਰਹਿੰਦੇ ਸੀਗੇ, ਕੋਈ ਨਹੀਂ ਸੀ ਆਉਂਦਾ। ਅਤੇ ਕਾਫੀ ਹੱਦ ਤੱਕ ਪੇਮੈਂਟਾਂ ਸਾਡੀਆਂ ਇੱਦਾਂ ਰਹੀਆਂ ਹੋਈਆਂ ਨੇ ਡਾਇਰੈਕਟਰਸ ਕੋਲ ਜਾਂ ਪ੍ਰੋਡਿਊਸਰਸ ਕੋਲ ਜਾਂ ਕਿਸੇ ਕੋਲ ਵੀ। ਚਲੋ ਐਡੀਟਿੰਗ ਦੀ ਦੱਸੀ ਮੈਨੇ, ਪੋਸਟਰ 'ਚ ਵੀ ਇੱਦਾਂ ਹੀ ਹੁੰਦਾ ਜਦੋਂ ਪੋਸਟਰ ਬਣਾਉਣਾ ਹੋਵੇ? ਉਹ ਤਾਂ ਜੀ ਐਕਚੁਲੀ ਪਤਾ ਕੀ ਯਾਰ, ਐਡੀਟਿੰਗ ਤਾਂ ਥੋੜ੍ਹੋ ਚਲੋ ਜਿਹੜੀ ਪੋਸਟ ਹੈਗੀ ਥੋੜ੍ਹੀ ਪੋਸਟਰ ਤੋਂ ਉੱਪਰ ਹੈ, ਜਿਹੜੀ ਪੋਸਟਰ ਹੈਗੀ ਆ ਸਭ ਤੋਂ ਥੱਲੇ ਪੋਸਟ ਹੈ ਅਤੇ ਸਭ ਤੋਂ ਪਹਿਲਾਂ ਆਉਂਦਾ ਪੋਸਟਰ ਹੀ ਆ ਗਾਣੇ ਦਾ, ਇਹ ਉਲਟ ਹੈ, ਇਹਨੂੰ ਛੋਟੀ ਜਿਹੀ ਸਮਝਿਆ ਜਾਂਦਾ। ਮਤਲਬ ਉਹ ਜੇ ਕਿਤੇ ਆਪਾਂ ਕੋਈ ਸਿੰਗਰ ਲਾ ਲਈਏ, ਚਲੋ ਕੋਈ ਸਿੰਗਰ ਤਾਂ ਪਹਿਲੇ ਬੜੇ ਸਮਝਦਾਰ ਹੁੰਦੇ ਆ, ਉਹਨਾਂ ਨੂੰ ਸਮਝ ਹੁੰਦੀ ਹੈ ਕਿ ਕੀ ਚੀਜ਼ ਹੈ, ਕਈ ਹੁੰਦੇ ਕਈਆਂ ਨੂੰ ਨਹੀਂ ਪਤਾ ਹੁੰਦਾ, ਕਈ ਉੱਦਾਂ ਟ੍ਰੀਟ ਕਰਦੇ ਆ ਕਿ ਵੀ ਇਹ ਬਹੁਤ ਛੋਟੀ ਚੀਜ਼ ਹੈ, ਸੋ ਅਸੀਂ ਇਹ 'ਚ ਮੈਟਰ ਨਹੀਂ ਕਰਦੇ, ਤੂੰ ਸਾਨੂੰ ਸੱਚ ਦੀ ਬਣਾ ਕੇ ਦੇ ਬਸ ਜੋ ਐਸੀ। ਮਤਲਬ ਇਹਦੇ 'ਚ ਇੱਦਾਂ ਹੈ ਵੀ ਜਦੋਂ ਸਾਰਾ ਕੰਮ ਹੋ ਜਾਂਦਾ, ਮਤਲਬ ਕਿ ਬੜੀ ਪ੍ਰੋਡਕਸ਼ਨ ਪੋਸਟ ਪ੍ਰੋਡਕਸ਼ਨ ਸਾਰੀ ਜਦੋਂ ਹੋ ਜਾਂਦੀ ਆ, ਗਾਣਾ ਐਡਿਟ ਹੋ ਗਿਆ, ਫਾਈਨਲ ਰਿਲੀਜ਼ਿੰਗ ਦੇ ਆ, ਉਦੋਂ ਪੋਸਟਰ ਦਾ ਕੰਮ ਆਉਂਦਾ ਵੀ ਉਦੋਂ ਪੋਸਟਰ ਤਿਆਰ ਕੀਤਾ ਜਾਵੇ ਵੀ ਕਿਸ ਟਾਈਪ ਦਾ ਹੋਣਾ ਚਾਹੀਦਾ ਵਾ ਪੋਸਟਰ, ਅਤੇ ਉਹਦੀ ਰਿਲੀਜ਼ਿੰਗ ਸਭ ਤੋਂ ਪਹਿਲਾਂ ਹੁੰਦੀ ਆ ਪੋਸਟਰ ਵੀ ਫਸਟ ਲੁੱਕ, ਅਤੇ ਹਰੇਕ ਕੋਈ ਚਾਹੁੰਦਾ ਵੀ ਸਾਡੀ ਜਿਹੜੀ ਫਸਟ ਲੁੱਕ ਆ ਲੋਕਾਂ ਨੂੰ ਖਿੱਚਣ ਲਈ ਬਹੁਤ ਵਧੀਆ ਹੋਣੀ ਚਾਹੀਦੀ ਆ, ਪਰ ਉਹਦੇ ਲਈ ਖਰਚਾ ਨਹੀਂ ਕਰਦੇ ਹੈਗੇ। ਆਲਵੇਜ਼ ਮੈਟਰ ਕਰਦੀ ਆ ਉਹ ਚੀਜ਼ ਕਿ ਵੀ ਤੁਸੀਂ ਕੀ ਸ਼ੋਅ ਕਰ ਰਹੇ ਹੋ। ਅਗਰ ਤੁਸੀਂ ਅੱਜ ਕੱਲ੍ਹ ਚਲੋ ਜਿਹੜੀ ਅੱਜ ਦੀ ਜਨਰੇਸ਼ਨ ਆ ਨਾ ਜੀ ਬਹੁਤ ਤੇਜ਼ ਆਈ, ਉਹਨਾਂ ਬਹੁਤ ਛੇਤੀ ਜੱਜ ਕਰ ਲੈਂਦੀ ਹੈ ਕੀ ਚੀਜ਼ ਹੈ। ਜੇ ਤੁਸੀਂ ਪੋਸਟਰ ਬਣਾ ਲਿਆ ਜੀ, ਜੇ ਤੁਹਾਨੂੰ ਉਹਨਾਂ ਨੂੰ ਪਸੰਦ ਨਾ ਆਇਆ ਨਾ ਉਹ ਜੱਜ ਕਰ ਲੈਂਦੇ ਕਿ ਵੀ ਸਾਨੂੰ ਲੱਗਦਾ ਨਹੀਂ ਕੁਛ ਖਾਸ ਹੈਗਾ ਇਹਦੇ 'ਚ। ਜਿਵੇਂ ਆਪਾਂ ਓਬਵੀਅਸਲੀ ਥੀਏਟਰਾਂ 'ਚ ਜਾਂਦੇ ਹਾਂ, ਆਪਾਂ ਪੋਸਟਰ ਦੇਖਦੇ ਹੁੰਦੇ ਕਿ ਵੀ ਬਹੁਤ ਵਧੀਆ ਕੁਛ ਚੀਜ਼ ਨਵੀਂ ਆ ਰਹੀ ਹੈ, ਉਹ ਕੰਪੇਅਰ ਕਰਦੇ ਆ। ਜਿਵੇਂ ਹੁਣ ਪਿੱਛੇ ਇੱਕ ਗਾਣਿਆਂ 'ਚ ਵੀ ਐਂ ਚੱਲਿਆ ਸੀ, ਟੀਜ਼ਰ ਬਹੁਤ ਵਧੀਆ ਬਣਾ ਲੈਂਦੇ, ਬਾਅਦ 'ਚ ਗਾਣੇ 'ਚ ਕੁਛ ਨਹੀਂ ਹੁੰਦਾ ਸੀ। ਸਹੀ ਗੱਲ ਹੈ, ਪੋਸਟਰ ਦਾ ਵੀ ਇੱਦਾਂ ਹੀ ਹੁੰਦਾ ਕਿਉਂਕਿ ਸਭ ਤੋਂ ਪਹਿਲਾਂ ਜਿਵੇਂ ਪੋਸਟਰਾਂ ਦਾ ਇਫੈਕਟ ਪੋਸਟਰ ਨਹੀਂ ਪਾਉਣਾ ਹੁੰਦਾ ਸਭ ਤੋਂ ਪਹਿਲਾਂ, ਉਹ ਤੋਂ ਬਾਅਦ ਹੀ ਟੀਜ਼ਰ ਦੇਖਣਗੇ ਲੋਕੀ, ਉਹ ਤੋਂ ਬਾਅਦ ਗਾਣਾ ਦੇਖਣਗੇ। ਬਸ ਇਹੀ ਆ ਪਤਾ ਕੀ ਗੱਲ, ਆਪਾਂ ਐਂ ਨਹੀਂ ਕਹਿੰਦੇ ਕਿ ਸਾਨੂੰ ਬਹੁਤ ਉੱਤੇ ਰੱਖੋ, ਸਾਨੂੰ ਓਨਾ ਕੁ ਉਹਦਾ ਰੱਖੋ ਜਿੰਨਾ ਸਾਡਾ ਹੈਗਾ, ਉਹਦਾ ਨਹੀਂ ਰੱਖਦੇ, ਥੱਲੇ ਲਿਆਉਂਦੇ ਆ। ਫਿਰ ਉਹ ਜੋ ਥੱਲੇ ਲਿਆਉਂਦੇ ਆ, ਫਿਰ ਕੰਮ ਕਰਨ ਦਾ ਵੀ ਉੱਦਾਂ ਦਾ ਹਿਸਾਬ ਹੋ ਜਾਂਦਾ। ਬਿਲਕੁਲ, ਚਲੋ ਹਿਊਮਨ ਨੇਚਰ ਹੀ ਸਾਰਾ ਕਿ ਵੀ ਆਪਾਂ ਕਿੱਦਾਂ ਕੰਮ, ਜਦੋਂ ਆਪਣੇ ਕੰਮ 'ਚ ਖੁਸ਼ੀ ਮਿਲਦੀ ਹੈ, ਮੈਨੂੰ ਤਾਂ ਆਪਦੇ ਕੰਮ 'ਚ ਤਾਂ ਖੁਸ਼ੀ ਮਿਲਦੀ ਹੈ ਕਿਉਂਕਿ ਇਹ ਕ੍ਰੀਏਟਿਵ ਕੰਮ ਹੈ ਜੀ। ਆਪਣੇ ਇੰਡਸਟਰੀ ਦੇ ਵਿੱਚ ਜਿਹੜੇ ਪੋਸਟਰ ਵਾਲੇ ਹੈਗੇ ਨਾ, ਵਿਚਾਰੇ ਕਈ ਫ੍ਰੀ 'ਚ ਵੀ ਬਣਾਉਂਦੇ ਆ, ਕਿਉਂਕਿ ਇੱਕ ਗੱਲ ਇਹ ਬੜੀ ਹੁੰਦੀ ਹੈ ਜਦੋਂ ਵੀ ਮਤਲਬ ਪੈਸਾ ਦੇਣਾ ਹੋਵੇ ਜਾਂ ਫਿਰ ਕੰਮ ਕਰਾਉਣਾ ਹੋਵੇ, ਇੱਕ ਗੱਲ ਐਡੀਟਰ ਨੂੰ ਮੇਰੇ ਖਿਆਲ ਨਾਲ ਬਹੁਤ ਜ਼ਿਆਦਾ ਸੁਣਨੀ ਪੈਂਦੀ, ਗੱਲ ਨਹੀਂ ਬੜੀ, ਮਜ਼ਾ ਨਹੀਂ ਆਇਆ, ਮਤਲਬ ਦੱਸਣਾ ਨਹੀਂ ਹੈਗਾ ਅਸੀਂ ਵੀ ਸਾਨੂੰ ਕੀ ਚੀਜ਼ ਨਹੀਂ ਪਸੰਦ ਆ ਰਹੀ ਜਾਂ ਕੀ ਇਹਦੇ 'ਚ ਕਮੀ ਲੱਗ ਰਹੀ ਹੈ, ਜਾਂ ਮਤਲਬ ਕੁਛ ਅਨਪ੍ਰੋਫੈਸ਼ਨਲ ਜਿਹੜੇ ਹੁੰਦੇ ਨੇ ਜਿਹਨਾਂ ਨੂੰ ਨੌਲੇਜ ਹੀ ਨਹੀਂ ਹੁੰਦੀ ਐਡੀਟਿੰਗ ਦੀ, ਉਹਨਾਂ ਨੇ ਵੀ ਆ ਕੇ ਕਹਿਣਾ ਹੁੰਦਾ ਯਾਰ ਗੱਲ ਜੀ ਨਹੀਂ ਬਣਦੀ, ਮਜ਼ਾ ਜਿਹਾ ਨਹੀਂ ਆ ਰਿਹਾ। ਨਹੀਂ ਇਹ ਫਿਤਰਤ ਹੋ ਚੁੱਕੀ ਹੈ, ਇਹ ਫਿਤਰਤ ਹੋ ਚੁੱਕੀ ਹੈ ਵੀ ਕਾਫੀ ਮਤਲਬ ਇਹੋ ਜਿਹੇ ਇਨਸਾਨ ਹੈਗੇ ਨੇ ਇਸ ਲਾਈਨ ਦੇ ਵਿੱਚ ਜਿਨ੍ਹਾਂ ਨੂੰ ਇਹ ਚੀਜ਼ ਦਾ ਪਤਾ ਵੀ ਜੇ ਅਸੀਂ ਕਿਸੇ ਐਡੀਟਰ ਕੋਲ ਜਾ ਕੇ ਜਾਂ ਕਿਸੇ ਡਾਇਰੈਕਟਰ ਕੋਲ ਜਾ ਕੇ ਜਾਂ ਕਿਸੇ ਵੀ ਅਸੀਂ ਟੈਕਨੀਕਲ ਬੰਦੇ ਕੋਲ ਜਾ ਕੇ ਇਹ 4-5 ਵਾਰ ਕਹਾਂਗੇ, ਤਾਂ ਹੋ ਸਕਦਾ ਉਹ ਦੁਬਾਰਾ ਮਿਹਨਤ ਕਰਕੇ ਉਸ ਚੀਜ਼ ਨੂੰ ਹੋਰ ਬੈਟਰ ਕਰਨ ਦੀ ਕੋਸ਼ਿਸ਼ ਕਰੇਗਾ। ਅਸੀਂ ਨਹੀਂ ਕਹਿੰਦੇ ਵੀ ਅਸੀਂ ਪਰਫੈਕਟ ਹਾਂ, ਜਾਂ ਮੈਂ ਕਦੀ ਵੀ ਇਹ ਨਹੀਂ ਕਹਿੰਦਾ ਹੁੰਦਾ ਵੀ ਸਾਡੀ ਲਾਈਨ ਦੇ ਵਿੱਚ ਸਹੀ ਗਲਤ ਕੁਛ ਹੈ। ਜੇ ਤੁਹਾਡੀ ਸੋਚ ਨਾਲ ਮੈਚ ਕਰ ਗਿਆ ਸਾਡਾ ਕੀਤਾ ਹੋਇਆ ਕੰਮ, ਤਾਂ ਉਹ ਸਹੀ ਹੈ। ਬਿਲਕੁਲ,
जे तुहाडी सोच दे नाल ओ नहीं मैच कीता जो असी एडिट करके दिता जो क्रिएटिविटी असी करके दिती है तो ओ गलत आ। बिल्कुल, हर एक चीज दी ना, हर एक फील्ड दी कुछ ना कुछ खामियां भी हुंदियां ने, चंगियां तो चलो हुंदियां ने, इस करके उस फील्ड दे विच आने पर कमियां बहुत हुंदियां ने। तुहानूं की लगदा है कि पंजाबी इंडस्ट्री दे विच एडिटर्स नूं की कुछ प्रॉब्लम्स फेस करनियां पैंदियां ने? एडिटर्स नूं मतलब जिहड़ियां सिंपल्स प्रॉब्लम ने ओ इही ने वी जिवें कुछ शूट हो के आया होया वा, जो चीज़ा फुटेज साढ़े को आई हुई है वह इन्नी ज़्यादा पूरी नहीं होंगी हैगी कई बार, पर सानू वो गाने कंप्लीट करना पैंदा उस चीज़ दे विच। अच्छा। मतलब वो उन्ना कंटेंट नहीं हुंदा हैगा जा उहदे उन्ने रीटेक्स नहीं हुंदे हैगे उहदे विच, पर सानू उस चीज़ नूं कंप्लीट करना पैंदा क्योंकि डायरेक्टर का काफ़ी भरोसा साढ़े ते हुंदा वी वो एडिटर कर लेगा जा वो बंदा कर लेगा इस चीज़ नूं कंप्लीट, तो उहदे ते साडा प्रेशर बहुत हुंदा वी इस चीज़ नूं कंप्लीट करना। जिहड़ी फुटेज जिहड़े डायरेक्टर हैगे जिहड़े पूरी फुटेज लैके आंदे एक्सट्रा भी लैके आंदे ने, उहदे सानूं इह सोचना पैंदा वी किहड़ी चीज़ रखनी चाहीदी किहड़ी नहीं रखनी चाहीदी। उह जिहड़ी सिलेक्शनस ने उह साडे उत्ते बहुत डिपेंड करदियां ने वी उह प्रेशर बहुत चीज़ बणांदियां ने उह वी तां कि उह सामने वाला जिहड़ा काम लैके आया साडे कोले वी उहदी सोच नाल मैच कर सके। गुस्सा भी हुंदा कई वारी कि मतलब क्या लिया के तरता मेरे मूरे नहीं इदां मतलब आए आ वी इदां कदी गुस्सा तां नहीं आया हैगा पिछले 12 सालां दे विच। हाँ कदी फील तां हुंदा वी उन्नी ज्यादा फुटेज वधिया नहीं है जिन्नी असीं एक्सपैक्ट करदे सीगे, पर किते ना किते एडिटर दी इह चीज़ है वी उहनूं पेशेंस रखणे पैणे आ, जे पेशेंस नहीं हैगे फिर इह लाइन है नहीं एडिटर लई। हुण आउण वाले टाइम दे विच पंजाबी फिल्म फैडरेशन बन रही है जिहदे विच उन्होंने कहा भी हर एक मतलब असीं जिन्ने भी टैक्नीशियनस ने या जिन्ने भी पूरी टीम जिहड़ी जुड़ी हुंदी है चाहे वह एक्टर्स होण चाहे सिंगरस होण चाहे थिएटर आर्टिस्ट होण चाहे एडिटर्स होण कोई भी होवे चाहे म्यूजिक डायरेक्टर्स डायरेक्टर्स प्रोड्यूसर्स मतलब पूरी टीम उहदे विच जिन्ने भी उन्हां दी प्रॉब्लम्स होणगियां या सरकार को लेके जाण वालियां होणगियां तां असीं सरकार को लेके जावांगे, जे आपस च सॉल्व करन वालियां होणगियां तां असीं उह करांगे। तुहाडे हिसाब नाल इस फैडरेशन दा इंडस्ट्री नूं किन्ना फायदा होगा या एडिटर्स नूं किन्ना फायदा होगा? देखो फैडरेशन बननी बहुत ज़्यादा जरूरी है, मतलब काफ़ी टाइम तो मेरे ख्याल नाल पिछले 25-30 साल तो पंजाबी इंडस्ट्री दे विच चीज़ कोशिश करी जा रही है, पर गल ये है भी जो चीज़ ये बना रहा जो भी इंसान इस चीज़ को क्रिएट करने की कोशिश कर रहा बाकी जड़े ने जड़े उन्होंने नाल नहीं सहमति करते एक्सेप्ट ही नहीं करते इस चीज़ को तो उस चीज़ को ज्वाइन ही नहीं करते है। बिल्कुल, तो जिन्हें तक ये यूनिटी आऊगी नहीं उन्ने तक लोगों का पैसा नहीं बचेगा, किसी नूं किसी ते भरोसा प्रोपर तरीके नाल नहीं होएगा। टीम्स जिहड़ियां बन के जा रही ने बस सिर्फ वो टीम ही सरवाइव कर रही ने, एक दूसरे नाल जोड़ के जिन्हां ने कर लिया टीम बना ली है वो ही सरवाइव कर रही ने। जदों फेडरेशन आ गई ना किसी गरीब का मेहनती का स्पॉट बॉय तक का भी पैसा नहीं मरेगा, क्योंकि काफ़ी फिल्मा यह जी ने जी शुरू होंदिया ने बंद हो जाए ने, तो ਉਹਦੇ ਚ ਕਾਫੀ ਜਾਣਿਆਂ ਦਾ ਪੈਸਾ ਪੈਂਡਿੰਗ ਪਿਆ ਹੁੰਦਾ ਵਾ। ਬਿਲਕੁਲ, ਕਿਉਂਕਿ ਲੋਕਡਾਊਨ ਦੇ ਵਿੱਚ ਵੀ ਇਹੋ ਜਿਹੇ ਬਹੁਤ ਕਿੱਸੇ ਨਿਕਲ ਕੇ ਆਏ ਸੀਗੇ ਕਿ ਪੇਮੈਂਟਸ ਨਹੀਂ ਸਾਨੂੰ ਜੀ ਮਿਲ ਰਹੀਆਂ, ਕਿਉਂਕਿ ਕੰਮ ਤਾਂ ਉਸ ਟਾਈਮ ਤੇ ਸੀਗਾ ਨਹੀਂ ਜਿਹੜੀ ਲੋਕਾਂ ਦੀ ਪਹਿਲਾਂ ਪੇਮੈਂਟ ਫਸੀਆਂ ਹੋਈਆਂ ਸੀ, ਹੁਣ ਉਹ ਚੀਜ਼ਾਂ ਨਿਕਲ ਕੇ ਬਾਹਰ ਕੇਸਿਸ ਆ ਰਹੇ ਸੀਗੇ ਕਿਉਂਕਿ ਲੋੜ ਸੀ ਉਦੋਂ ਲੋਕਾਂ ਨੂੰ। ਜਦੋਂ ਨਹੀਂ ਲੋੜ ਹੁੰਦੀ ਤੇ ਲੋਕ ਕਹਿੰਦੇ ਨੇ ਕੋਈ ਗੱਲ ਨਹੀਂ ਚਲੋ ਛੱਡੋ ਪਰੇ ਮਾਰੇ ਗਏ ਪੈਸੇ ਮਾਰੇ ਗਏ ਸੀ, ਪਰਵਾਹ ਨਹੀਂ ਕਰਦੇ ਜ਼ਿਆਦਾ। ਇੱਕ ਕ੍ਰੈਡਿਟ ਦੀ ਸਭ ਤੋਂ ਜ਼ਿਆਦਾ ਮਤਲਬ ਚੀਜ਼ ਹੁੰਦੀ ਹੈ ਵੀ ਕ੍ਰੈਡਿਟ ਜਿਹੜਾ ਹੈ ਐਡੀਟਰਸ ਨੂੰ ਨਹੀਂ ਮਿਲਦਾ। ਹੁਣ ਤੋਂ 5 ਸਾਲ ਪਹਿਲਾਂ ਜੇ ਅਸੀਂ ਜਾਈਏ ਤਾਂ ਉਦੋਂ ਜਦੋਂ YouTube ਦੇ ਨੀਚੇ ਡਿਸਕ੍ਰਿਪਸ਼ਨ ਦਿੱਤੀ ਹੁੰਦੀ ਸੀ ਉਹਦੇ 'ਚ ਵੀ ਐਡੀਟਰਸ ਦਾ ਨਾਮ ਨਹੀਂ ਕਿਤੇ ਮੈਂਸ਼ਨ ਹੁੰਦਾ ਸੀਗਾ। ਹੁਣ ਵੀ ਜੇ ਹੁੰਦਾ ਤਾਂ ਉਹ ਕਿਤੇ ਵੀ ਮਤਲਬ ਪ੍ਰੋਪਰ ਤਰੀਕੇ ਨਾਲ ਨਹੀਂ ਮੈਂਸ਼ਨ ਕੀਤਾ ਹੁੰਦਾ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿਹਨੇ ਇਹ ਚੀਜ਼ ਐਡਿਟ ਕੀਤੀ ਹੈ, ਜਾਂ ਟੀ ਵੀ ਦੇ ਉੱਤੇ ਜਦੋਂ ਸੀਗਾ ਉਹਦੇ ਵਾਸਤੇ ਤੁਸੀਂ ਕੀ ਸੋਚਦੇ ਹੋ ਕਿ ਕਿਵੇਂ ਜਿਵੇਂ ਕਿ ਅਵਾਰਡ ਫੰਕਸ਼ਨਸ ਹੁੰਦੇ ਨੇ ਉਹਦੇ ਵਿੱਚ ਵੀ ਐਡੀਟਰਸ ਦਾ ਕੋਈ ਨਾਮ ਨਹੀਂ ਹੁੰਦਾ, ਐਡੀਟਰਸ ਦੀ ਕੋਈ ਨੋਮੀਨੇਸ਼ਨ ਨਹੀਂ ਹੁੰਦੀ, ਅਤੇ ਉਹਦੇ ਵਾਸਤੇ ਤੁਸੀਂ ਕੀ ਸੋਚਦੇ ਹੋ ਵੀ ਇਹ ਫੈਡਰੇਸ਼ਨ ਕੰਮ ਕਰੇਗੀ ਅੱਗੇ? ਬਿਲਕੁਲ ਕਰੇਗੀ, ਜੇ ਕਹਿੰਦੇ ਫੈਡਰੇਸ਼ਨ ਬਣੇਗੀ ਤਾਂ ਉਹ ਹਰੇਕ ਕੈਟਾਗਰੀ ਨੂੰ ਪ੍ਰਮੋਟ ਕਰੇਗੀ। ਅਤੇ ਮੈਂ ਪਿੱਛੇ ਜੇ ਕਿਸੇ ਕੋਲੋਂ ਸੁਣਿਆ ਵੀ ਸੀਗਾ ਵੀ ਫਿਲਮ ਇੰਡਸਟਰੀ ਬੋਂਬੇ ਤੋਂ ਕੋਈ ਬੜਾ ਆਰਟਿਸਟ ਫਿਲਮ ਇੰਡਸਟਰੀ ਲਈ ਇਨਵੈਸਟਮੈਂਟ ਕਰ ਰਿਹਾ ਸੀਗਾ, ਅਤੇ ਉਹਨੇ ਕਾਫੀ ਕੁਛ ਪਲੈਨ ਕਰ ਰੱਖਿਆ ਹੋਇਆ ਸੀ, ਕਿਤੇ ਨਾ ਕਿਤੇ ਇਹ ਵੀ ਸੀਗਾ ਵੀ ਜਿਹੜਾ ਇਸ ਫੈਡਰੇਸ਼ਨ ਨਾਲ ਜੁੜੇਗਾ ਅਤੇ ਉਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਉਹ ਏਜਡ ਹੋ ਜਾਏਗਾ ਤਾਂ ਪੈਨਸ਼ਨਸ ਵੀ ਸ਼ੁਰੂ ਹੋਣਗੀਆਂ, ਤਾਂ ਮੈਨੂੰ ਨਹੀਂ ਪਤਾ ਹੈਗਾ ਕਿਹੜੇ ਰੀਜ਼ਨਾਂ ਕਰਕੇ ਉਹ ਚੀਜ਼ਾਂ ਜਿਹੜੀਆਂ ਫਾਇਦੇਮੰਦ ਹੁੰਦੀਆਂ ਨੇ ਉਹ ਪੰਜਾਬ ਦੇ ਵਿੱਚ ਰਹਿ ਜਾਂਦੀਆਂ ਨੇ। ਤੁਹਾਨੂੰ ਲੱਗਦਾ ਕਿ ਜਿਵੇਂ ਇਸ ਟਾਈਮ 'ਤੇ ਜਿਵੇਂ ਕਿ ਇੱਕ ਕਲਾਕਾਰ ਦੀ ਮੌਤ ਹੋ ਜਾਂਦੀ ਹੈ ਉਹ ਆਪਣੀ ਖੁਦਕੁਸ਼ੀ ਕਰ ਲੈਂਦਾ, ਉਸ ਤੋਂ ਬਾਅਦ ਇੱਕ ਤਰੀਕੇ ਨਾਲ ਹਾਈਪ ਜੀ ਮਤਲਬ ਇੱਕ ਚੀਜ਼ ਦੀ ਹੋ ਗਈ ਹੈ, ਜਿਹੜੇ ਕੇਸਿਸ ਇੱਦਾਂ ਦੇ ਸਾਹਮਣੇ ਆ ਰਹੇ ਨੇ ਵੀ ਨੈਪੋਟਿਜ਼ਮ ਬਹੁਤ ਜ਼ਿਆਦਾ ਜੀ ਇੰਡਸਟਰੀ ਦੇ ਵਿੱਚ, ਅਸੀਂ ਬੋਲੀਵੁੱਡ ਇੰਡਸਟਰੀ ਦੀ ਗੱਲ ਕਰ ਰਹੇ ਹਾਂ, ਗੁੱਟਬਾਜ਼ੀ ਤੁਹਾਨੂੰ ਲੱਗਦਾ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਹੈਗੀ ਹੈ? ਦੇਖੋ ਗਰੁੱਪਿਜ਼ਮ ਕਿਤੇ ਨਾ ਕਿਤੇ ਹਰ ਫੀਲਡ 'ਚ ਇਹ ਚੀਜ਼ ਹੈ, ਇਸ ਚੀਜ਼ ਦਾ ਮਤਲਬ ਜਿਹੜੇ ਨਿਊ ਕਮਰਸ ਹੁੰਦੇ ਨੇ ਨਵੇਂ ਆਰਟਿਸਟ ਹੁੰਦੇ ਨੇ ਉਹਨਾਂ ਨੂੰ ਕਾਫੀ ਨੁਕਸਾਨ ਹੁੰਦਾ ਇਸ ਚੀਜ਼ ਦਾ? ਕਿਤੇ ਨਾ ਕਿਤੇ ਤਾਂ ਦੱਬਦੇ ਹੀ ਨੇ ਜੀ। ਬਿਲਕੁਲ, ਨਵੇਂ ਆਰਟਿਸਟਾਂ ਨੂੰ ਮਤਲਬ ਕਿ ਕਾਫੀ ਹੈਗੇ ਨੇ ਪੰਜਾਬ ਦੇ ਵਿੱਚ, ਕਾਫੀ ਟੈਲੈਂਟ ਹੈਗਾ ਵਾ ਜਿਹੜਾ ਕਿ ਕੋਸ਼ਿਸ਼ ਕਰਦਾ ਹੈ ਕਿ ਉਹ ਅੱਗੇ ਆਵੇ, ਅਤੇ ਆਪਣੀ ਇੰਡਸਟਰੀ ਦੇ ਕਾਫੀ ਬੰਦੇ ਹੈਗੇ ਜਿਹੜੇ ਕੋਸ਼ਿਸ਼ ਵੀ ਕਰ ਰਹੇ ਨੇ ਇਸ ਚੀਜ਼ ਨੂੰ ਵੀ ਉਹ ਚੀਜ਼ਾਂ ਸਾਹਮਣੇ ਆਉਣ,
पर ए भी वह कई आर्टिस्ट यह जे ने काफ़ी कंपनियां उन्होंने बॉन्ड करके अपने तक सीमित कर लेंदिया ने मतलब उन्होंने कंटेंट उन्ना बार आ ही नहीं पाता तो काफ़ी है जो सोशल मीडिया से एक्टिव हो जाते हैं उन्होंने वीडियोज वायरल हो जाए ने उन्होंने प्रमोट हो जाए ने पर मतलब कितने ना कि चीज़ा दब रही ने असी भी हूँ कहते विद इन वीक असी अपनी कहते एक लेबल लॉन्च कर लगे हाँ जिदे असी कोशिश करा भी जेडे नवे आर्टिस्ट ने उन्हों का घट तो घट बजट के असी वीडियोज़ न ऑन फ्लोर लेके आ सकी मतलब मतलब कि कहते जो आर्टिस्ट है तो मतलब उन्होंने कंटेंट जो नहीं आ रहा है उन्होंने को ऑडियोज रेडीज़ ने वीडियोज़ नहीं आ रही उन्होंने कंटेंट लॉन्च नहीं हो रहा है किसी तरीके असी इस बारी कोशिश करा भी वह कंटेंट न कितना कितने अपने लेवल सिलेक्ट कर करके लॉन्च कर सके सोशल मीडिया तो थोड़ा लगता है कि किन्ना को फायदा होया एडिटर्स नू क्योंकि पहले जिम्मे कि असं गल कर रहे थे चैनल के उत्ते चीज़ चलती से नाम आता से नहीं आता से कोई पता नहीं लगता तो हूँ भी जो जिम्मे कि आप पहले गल कर रहे थे भी वो हूँ भी नाम कई गाने इदा के जो सिर्फ चैनल पर चले थे यूट्यूब पर नहीं है तो किसी को पता ही नहीं कि किस एडिटर ने उन्होंने एडिट किया क्योंकि डायरैक्टर जरा फुटेज लिया के जरूर थोड़े को रख दिता है पर उन्होंने एक तरीके पूरी लैब बनाने कि उन्होंने किस तरीके शिंगारना सारा एडिटर का काम होंगे वह नाम मूहरे नहीं लेके आया जाता है ना तो थोड़ा लगता भी सोशल जी बिल्कुल मतलब आए हैं भी जो असं यह काम शुरू किया मैं 2008-07 काम शुरू किया एडिटिंग का तो उस टाइम बहुत नामी एडिटर से मतलब उस टाइम एडिटर जोड़े से उन्होंने नाम बहुत चल रहा है बहुत गाने के टीवी उन्होंने नाम दिखता उस टाइम पर सोशल मीडिया नहीं इन्ना ज़्यादा तो उस टाइम यूट्यूब के उत्ते लॉन्च नहीं होंगे सके गाने सिर्फ टीवी के उत्ते ऐड आंदियां सी प्रोमोस आंदे सी उन्हां च एडिटर्स दा म्यूजिक लिरिक्स डायरैक्टर सब का नाम आंदा सी उहदे च ते मैं सोचदा वी जिहड़े उस टाइम दे जिहड़े एडिटर सीगे उन्हां दा जिहड़ा कंटेंट उस टाइम आया वा उह यूट्यूब ते नहीं है तो मैनू नहीं लगता हैगा वी जे उन्हां कोले कोई उन्होंने अपना काम दिखाना होवे जां उन्हां दा कोई हिस्टरी जां उन्हां दा कुछ कीता होया काम पिया होवे उह यूट्यूब दे विच उन्हां दे नाम होणगे इस टाइम ਤੁਹਾਨੂੰ ਲੱਗਦਾ ਹੈ ਕਿ ਜਿਹੜੇ ਕੈਮਰਾਮੈਨ ਕੰਮ ਕਰਦੇ ਨੇ ਜਿਵੇਂ ਹੈ ਨਾ ਉਹ ਸਾਰੀ ਚੀਜ਼ਾਂ ਨੂੰ ਸ਼ੂਟ ਕਰਕੇ ਲੈ ਕੇ ਆਉਂਦੇ ਨੇ ਤੁਹਾਡੇ ਕੋਲ ਇੱਕ ਰੋ ਫੁਟੇਜ ਰੱਖਦੇ ਨੇ ਕੈਮਰਾਮੈਨ ਦੀ ਕਿੰਨੀ ਕੁ ਕਾਰੀਗਰੀ ਇੰਪੋਰਟੈਂਟ ਹੁੰਦੀ ਹੈ ਐਡੀਟਰਸ ਵਾਸਤੇ ਕੈਮਰਾਮੈਨ ਦੀ ਕਾਰੀਗਰੀ ਜਿਹੜੀ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਐਡੀਟਰ ਦੇ ਲਈ ਕਿਉਂਕਿ ਜਿੰਨੇ ਉਹ ਅੱਛੇ ਸ਼ੋਟ ਲੈ ਕੇ ਆਏਗਾ ਜਿੰਨੇ ਡਾਇਰੈਕਟਰ ਦੀ ਗਾਈਡੈਂਸ ਦੇ ਵਿੱਚ ਉਹ ਟੇਕਸ ਦੇਗਾ ਸਾਨੂੰ ਉਹਨੇ ਸਾਡੇ ਕੋਲ ਆਪਸ਼ਨਸ ਜ਼ਿਆਦਾ ਹੁੰਦੀਆਂ ਨੇ ਬਿਲਕੁਲ ਉਸ ਚੀਜ਼ ਕਰਨ ਨੂੰ ਜੇ ਉਹ ਡਾਇਰੈਕਟਰ ਦੀ ਨਹੀਂ ਸੁਣ ਰਿਹਾ ਹੈਗਾ ਜਾਂ ਫਿਰ ਉਹ ਕੰਟੈਂਟ ਉਨਾ ਅੱਛਾ ਨਹੀਂ ਦੇ ਪਾ ਰਿਹਾ ਹੈਗਾ ਸਾਨੂੰ ਤੇ ਅਸੀਂ ਉਹਦੇ ਵਿੱਚੋਂ ਦੀ ਸਾਡੇ ਕੋਲ ਆਪਸ਼ਨਸ ਘਟ ਜਾਂਦੀਆਂ ਨੇ ਉਹਨੂੰ ਸਿਲੈਕਟ ਕਰਕੇ ਪ੍ਰੈਜ਼ੈਂਟ ਕਰਨ ਲਈ ਬਿਲਕੁਲ ਕਿਉਂਕਿ ਕਈ ਡਾਇਰੈਕਟਰਸ ਵੀ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਜ਼ਿਆਦਾ ਫੋਕਸ ਨਹੀਂ ਕਰਦੇ ਉਸ ਟਾਈਮ ਤੇ ਜਦੋਂ ਸ਼ੂਟ ਚੱਲ ਰਿਹਾ ਹੋਵੇ ਪਰ ਐਡੀਟਰਸ ਦੇ ਉੱਤੇ ਉਹਨਾਂ ਦਾ ਪੂਰਾ ਫੋਕਸ ਹੁੰਦਾ ਵੀ ਐਡੀਟਰ ਨੇ ਵਧੀਆ ਬਣਾਏ ਦੇ ਨੇ ਐਡੀਟਰ ਤੇ ਸਾਨੂੰ ਪੂਰਾ ਭਰੋਸਾ ਅੱਗੋਂ ਦੀ ਐਡੀਟਰ ਨੂੰ ਫਿਰ ਖੱਜਲ ਹੋਣਾ ਪੈਂਦਾ ਵੀ ਹੁਣ ਅਸੀਂ ਕੀ ਕਰੀਏ ਹਾਂ ਕਾਫੀ ਡਿਪੈਂਡ ਕਰਦਾ ਡੀਓਪੀ ਦੇ ਉੱਤੇ ਕੈਮਰਾਮੈਨ ਦੇ ਉੱਤੇ ਵੀ ਉਹਨੇ ਉਸ ਚੀਜ਼ ਨੂੰ ਕਿਵੇਂ ਪ੍ਰੈਜ਼ੈਂਟ ਕਰਕੇ ਸਾਡੇ ਕੋਲ ਪਹੁੰਚਾਉਣਾ ਵਾ ਸਾਡੇ ਕੋਲ ਜ਼ਿਆਦਾ ਟੇਕਸ ਹੋਣਗੇ ਜ਼ਿਆਦਾ ਆਪਸ਼ਨਸ ਹੋਣਗੀਆਂ ਸੇ ਜਿੰਨੇ ਅੱਛੇ ਬਲੌਗਸ ਹੋਣਗੇ ਉਨੇ ਸਾਡੇ ਕੋਲ ਆਪਸ਼ਨਸ ਜ਼ਿਆਦਾ ਹੋਣਗੀਆਂ ਸਿਲੈਕਟ ਕਰਕੇ ਰੱਖਣਾ ਉਹ ਯਾਰ ਕੁਝ ਚੀਜ਼ਾਂ ਲਈ ਅਸੀਂ ਪਹਿਲਾਂ ਅਸੀਂ ਐਡੀਟਰ ਸੀ ਤਾਂ ਹੀ ਅਸੀਂ ਡਾਇਰੈਕਸ਼ਨ 'ਚ ਆਏ ਕਿਉਂਕਿ ਜਦੋਂ ਸਾਡਾ ਪੁਆਇੰਟ ਆਫ ਵਿਊ ਹੈ ਉਹ ਜਿਹੜਾ ਉਹ ਅੱਡ ਹੋ ਗਿਆ ਥੋੜ੍ਹਾ ਕਿਉਂਕਿ ਅਸੀਂ ਉਹ ਟੇਕਸ ਲੈਂਦੇ ਹਾਂ ਬਿਲਕੁਲ ਜਿਹੜੀ ਸਾਨੂੰ ਲੋੜ ਹੈ ਕਿਉਂਕਿ ਸਾਨੂੰ ਪਤਾ ਕਿ ਅਸੀਂ ਕਿੱਥੇ ਕਿੱਥੇ ਕੀ ਕਰਨਾ ਉਹ ਇਹਦੇ ਕਰਕੇ ਅਸੀਂ ਫਿਰ ਜਿਹੜੀਆਂ ਡਾਇਰੈਕਟਰ ਜਿਹੜੇ ਹੁੰਦੇ ਜਿਹੜੇ ਉਹ ਥੋੜ੍ਹੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਸੀ ਅਸੀਂ ਫਿਰ ਅਸੀਂ ਸੋਚਿਆ ਕਿ ਅਸੀਂ ਪੂਰੀਆਂ ਕਰ ਦਈਏ ਸਮਝਾਉਣਾ ਵੀ ਪੈਂਦਾ ਕਈ ਵਾਰ ਡਾਇਰੈਕਟਰਸ ਨੂੰ ਜਦੋਂ ਸ਼ੂਟ ਚੱਲ ਰਿਹਾ ਹੋਵੇ ਉੱਥੇ ਵੀ ਨਹੀਂ ਇਹ ਚੀਜ਼ ਇੱਦਾਂ ਨਾ ਕਰੋ ਇਹ ਚੀਜ਼ ਉੱਦਾਂ ਕਰ ਲਓ ਇਹ ਥੋੜ੍ਹੀ ਚੀਜ਼ਾਂ ਦੀ ਗਾਈਡੈਂਸ ਦੇ ਪੈਂਦੀ ਕਈ ਡਾਇਰੈਕਟਰਸ ਹੈਗੇ ਆ ਜਿਨ੍ਹਾਂ ਨੇ ਕਈ ਵਾਰੀ ਸਾਨੂੰ ਕਿਹਾ ਵੀ ਸਾਡੇ ਨਾਲ ਜਦੋਂ ਉਹਨਾਂ ਦੀ ਸ਼ੁਰੂਆਤ ਹੁੰਦੀ ਆ ਜਾਂ ਕੁਛ ਇੱਦਾਂ ਵੀ ਸਾਡੇ ਨਾਲ ਆ ਕੇ ਸਾਡੀ ਮਤਲਬ ਸਾਨੂੰ ਉਹ ਚੀਜ਼ਾਂ ਦੱਸੋ ਜਿਹੜੀਆਂ ਅਸੀਂ ਆਫਟਰ ਕਹਿੰਦੇ ਆ ਸ਼ੂਟ ਤੋਂ ਬਾਅਦ ਐਡੀਟਿੰਗ 'ਤੇ ਜਾ ਕੇ ਕਰਨੀਆਂ ਨੇ ਜਿਵੇਂ VFX ਹੋ ਗਏ ਨੇ ਜਾਂ ਹੋਰ ਚੀਜ਼ਾਂ ਹੋ ਗਈਆਂ ਵੀ ਉਹਨਾਂ ਦੇ ਟੇਕਸ ਕਿਵੇਂ ਲਈਏ ਤਾਂ ਕਿ ਸਾਨੂੰ ਬਾਅਦ 'ਚ ਦਿੱਕਤ ਨਾ ਹੋਵੇ ਉਸ ਚੀਜ਼ ਨੂੰ ਕਿਉਂਕਿ ਕਰਨਾ ਫਾਈਨਲ ਅਸੀਂ ਹੁੰਦਾ ਵਾ ਉਹਨੂੰ ਅਤੇ ਕਈ ਗਾਣੇ ਜਿਵੇਂ ਮੈਂ ਦੱਸਿਆ ਕਿ ਕਈ ਨਾਮੀ ਐਕਟਰਸ ਦੇ ਨਾਲ ਹੈ ਨਾ ਸਿੰਗਰਸ ਦੇ ਨਾਲ ਤੁਸੀਂ ਕੰਮ ਕਰ ਚੁੱਕੇ ਹੋ ਇਸ ਟਾਈਮ 'ਤੇ ਕੌਰਬੀ ਹੋ ਗਏ ਐਮੀ ਵਿਰਕ ਹੋ ਗਏ ਹਰੀਸ਼ ਵਰਮਾ ਹੋ ਗਏ ਇਸ ਟਾਈਮ 'ਤੇ ਦਾ ਲੈਂਡਰਸ ਦਾ ਗਾਣਾ ਹੁਣੇ ਤੁਸੀਂ ਉਹ ਇਸ ਟਾਈਮ 'ਤੇ ਸੁਣ ਵੀ ਰਹੇ ਹੋ ਉਹ ਵੀ ਤੁਸੀਂ ਹੀ ਐਡਿਟ ਕੀਤਾ ਬਾ ਕਮਾਲ ਇਸ ਟਾਈਮ 'ਤੇ ਮਤਲਬ ਰਿਸਪੋਂਸ ਜਿਹੜਾ ਮਿਲ ਰਿਹਾ ਉਹ ਗਾਣੇ ਨੂੰ ਮਿਲ ਰਿਹਾ ਪਰ ਕਿਤੇ ਨਾ ਕਿਤੇ ਫਿਰ ਉਹੀ ਗੱਲ ਕਿ ਐਡੀਟਰਸ ਦਾ ਹਲੇ ਨਹੀਂ ਪਤਾ ਲੱਗਦਾ ਵੀ ਕਿਹਨੇ ਉਹ ਗਾਣਾ ਐਡਿਟ ਕੀਤਾ ਸੀ ਆਰਾਮ ਨਾਲ ਮਸਤੀ 'ਚ ਮਤਲਬ ਹੈ ਨਾ ਸੁਣਦੇ ਰਹਿੰਦੇ ਹਾਂ ਪਰ ਕਈ ਵਾਰ ਪਤਾ ਨਹੀਂ ਲੱਗਦਾ ਹੈਗਾ ਵੀ ਐਡਿਟ ਕੀਤਾ ਕਿਹਨੇ ਆ ਤੁਹਾਡੀ ਗੱਲ ਕਰੀਏ ਤਾਂ ਬ੍ਰੇਕ ਤੁਹਾਨੂੰ ਸਭ ਤੋਂ ਪਹਿਲਾਂ ਕਿਹੜਾ ਮਿਲਿਆ ਕਿਹੜਾ ਮਤਲਬ ਤੁਹਾਨੂੰ ਗਾਣਾ ਉਹ ਸੀਗਾ ਜਿਹੜਾ ਤੁਹਾਡੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਬਣਿਆ ਜਦੋਂ ਤੁਹਾਡੀ ਪਹਿਚਾਣ ਹੋਣੀ ਸ਼ੁਰੂ ਹੋ ਗਈ ਕਿ ਹਾਂ ਹੁਣ ਟੇਪ ਹੈਡ ਵਾਲੇ ਹੈਗੇ ਨੇ ਜਿਹੜੇ ਕਿ ਐਡਿਟ ਕਰਦੇ ਨੇ ਬਹੁਤ ਵਧੀਆ ਐਡਿਟ ਕਰਦੇ ਨੇ ਨਹੀਂ ਐਜ਼ ਏ ਐਡੀਟਰ ਜੇ ਦੇਖਿਆ ਜਾਵੇ ਤਾਂ ਜਿਹੜਾ ਮੇਰਾ ਟਰਨਿੰਗ ਪੁਆਇੰਟ ਸੀਗਾ ਉਹ ਸੀਗਾ ਸੋਚ ਗਾਣਾ ਹਾਰਡੀ ਸੰਧੂ ਦਾ
ਅਤੇ ਉਸ ਤੋਂ ਪਹਿਲਾਂ ਵੀ ਕੰਟੈਂਟ ਕਾਫੀ ਕੀਤਾ ਹੋਇਆ ਸੀਗਾ, ਪਰ ਉਹ ਗਾਣਾ ਪੰਜਾਬ ਦੇ ਵਿੱਚ ਇੰਨਾ ਕੁ ਜ਼ਿਆਦਾ ਕਲਿੱਕ ਹੋਇਆ ਸੀ, ਹਰ ਇੱਕ ਕਿਸੇ ਨੂੰ ਉਸ ਗਾਣੇ ਦੇ ਬਾਰੇ ਪਤਾ ਵਾ ਬਿਲਕੁਲ, ਅਤੇ ਉਹਦੇ ਪਿੱਛੇ ਕਿਹੜੀ ਟੀਮ ਸੀਗੀ ਉਹਦੇ ਬਾਰੇ ਵੀ ਤਕਰੀਬਨ ਸਭ ਨੂੰ ਹੀ ਪਤਾ ਵਾ ਵੀ ਉਸ ਚੀਜ਼ ਦੇ ਵਿੱਚ, ਚਾਹੇ ਉਹ ਇੰਡਸਟਰੀ ਦੇ ਵਿੱਚ ਹੈ, ਮਤਲਬ ਇੰਡਸਟਰੀ ਦਾ ਬੰਦਾ ਹੈ ਚਾਹੇ ਉਹ ਇੰਡਸਟਰੀ ਦਾ ਬੰਦਾ ਨਹੀਂ ਹੈ, ਅਤੇ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਪਛਾਣ ਬਣਾਈ ਹੈ ਮਤਲਬ ਉਸ ਚੀਜ਼ ਨੇ, ਅਤੇ ਕਾਫੀ ਉਸ ਕਹਿੰਦੇ ਜਿਹੜੇ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ, ਐਜ਼ ਏ ਐਡੀਟਰ ਆਉਣਾ ਚਾਹੁੰਦੇ ਨੇ, ਚਾਹੇ ਜਿਵੇਂ ਵੀ ਆਉਣੇ ਚਾਹੁੰਦੇ ਨੇ, ਜਿਹਨਾਂ ਨੇ ਫੋਲੋ ਕਰਨਾ ਸ਼ੁਰੂ ਕੀਤਾ ਤਾਂ ਉਸ ਚੀਜ਼ ਨੂੰ ਹਜੇ ਵੀ ਉਹ ਯਾਦ ਕਰਦੇ ਵੀ ਉਹ ਚੀਜ਼ ਹਜੇ ਵੀ ਬਹੁਤ ਅੱਛੀ ਹੈ। ਹਾਰਡੀ ਸੰਧੂ ਨੂੰ ਵੀ ਮੇਰੇ ਖਿਆਲ ਨਾਲ ਤੁਸੀਂ ਗਾਣੇ ਨੇ ਸਟੈਂਡ ਕੀਤਾ ਸੀਗਾ ਇੰਡਸਟਰੀ ਦੇ ਵਿੱਚ, ਤੇ ਤੁਹਾਡਾ ਕਿਹੜਾ ਬ੍ਰੇਕ ਸੀਗਾ ਪਹਿਲਾਂ, ਜਿਹੜਾ ਤੁਹਾਡਾ ਟਰਨਿੰਗ ਪੁਆਇੰਟ ਬਣਿਆ ਜਦੋਂ ਫੋਨ ਆਣੇ ਸ਼ੁਰੂ ਹੋ ਗਏ ਭਾਈ ਸਾਡਾ ਵੀ ਗਾਣਾ ਐਡਿਟ ਕਰ ਦਿਓ? ਐਸਾ ਤਾਂ ਯਾਰ ਨਹੀਂ, ਪਰ ਜਿਹੜਾ ਮੈਨੂੰ ਲੱਗਦਾ ਕਿ ਮੇਰੇ ਅਕੋਰਡਿੰਗ ਹੋਇਆ ਸੀ, ਮੈਂ ਤਰਸੇਮ ਜੋ ਸਟੱਡੀ ਦਾ ਕਰਿਆ ਸੀਗਾ ਅਸੂਲ ਗਾਣਾ। ਅੱਛਾ ਜੀ, ਹਾਂਜੀ, ਉਸ ਤੋਂ ਬਾਅਦ ਮਤਲਬ ਫੋਨ ਫੋਨ ਆਣੇ ਸ਼ੁਰੂ ਹੋ ਗਏ ਸੀ, ਤੁਹਾਡਾ ਵੀ ਕੋਈ ਸੀਗਾ ਪੋਸਟਰ ਵਾਲਿਆਂ ਦਾ? ਇਹ ਪਹਿਲਾਂ ਤਾਂ ਮੈਂ ਵੀ ਐਡੀਟਿੰਗ ਕਰਦਾ ਸੀ, ਤੇ ਫਿਰ ਚੇਂਜ ਕਿਉਂ ਕੀਤੀ? ਮੈਨੂੰ ਸਮਝ ਆ ਗਈ ਜੀ ਪੋਸਟਰ ਤੇ ਕਿਤੇ ਨਾ ਕਿਤੇ ਜਿਹੜਾ ਅਸੀਂ ਆਪਣਾ ਉਹਦੇ ਚ ਕੋਰਸ ਦੇ ਵਿੱਚ ਕੀਤਾ ਹੋਇਆ ਸੀਗਾ ਫੋਟੋਸ਼ਾਪ ਵਗੈਰਾ ਜਾਂ ਹੋਰ ਜਿਹੜੇ ਕੀਤੇ ਹੋਏ ਸੀਗੇ, ਸਾਨੂੰ ਲੱਗਿਆ ਵੀ ਕਿਤੇ ਨਾ ਕਿਤੇ ਟੀਮ ਦੇ ਇੱਕ ਬੰਦੇ ਨੂੰ ਪੋਸਟਰ ਡਿਜ਼ਾਈਨਿੰਗ ਦਾ ਕੰਮ ਵੀ ਸ਼ੁਰੂ ਕਰਨਾ ਚਾਹੀਦਾ। ਬਿਲਕੁਲ, ਜੇ ਟੈਕਨੀਕਲੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਸੋਫਟਵੇਅਰਸ ਤੇ ਤੁਸੀਂ ਕੰਮ ਕਰਦੇ ਹੋ, ਕਿਹੜੇ ਕਿਹੜੇ ਸੋਫਟਵੇਅਰਸ ਬਾਰੇ ਤੁਸੀਂ ਹੁਣ ਅਪਡੇਸ਼ਨ ਲੈਣੀ ਸਟਾਰਟ ਕੀਤੀ ਹੈ? ਮਤਲਬ ਐਡੀਟਿੰਗ ਦਾ ਜਿਹੜਾ ਮੇਨ ਸੋਫਟਵੇਅਰ ਆ ਜਿਹੜਾ ਜਦੋਂ ਸ਼ੁਰੂਆਤ ਕੀਤੀ ਸੀ ਉਸ ਟਾਈਮ ਤਾਂ ਵੈਲੋਸਿਟੀ ਦੇ ਉੱਤੇ ਸ਼ੁਰੂ ਕੀਤੀ ਸੀਗੀ, ਮੇਰੇ ਖਿਆਲ ਨਾਲ ਹਜੇ ਸ਼ਾਇਦ ਕਿਸੇ ਨੂੰ ਯਾਦ ਵੀ ਨਹੀਂ ਹੋਣਾ ਜਿਹੜੇ ਹੁਣ ਨਵੇਂ ਐਡੀਟਰਸ ਆ ਰਹੇ ਨੇ, ਵੈਲੋਸਿਟੀ ਨਾਮ ਦਾ ਵੀ ਕੋਈ ਸੋਫਟਵੇਅਰ ਸੀਗਾ, ਅਤੇ ਪਰ ਉਹਦੇ ਉੱਤੇ ਮੈਂ 2-3 ਸਾਲ ਕੰਮ ਕੀਤਾ ਜਦੋਂ ਜੋਬ ਕੀਤੀ ਹੈ, ਉਦੋਂ ਬਾਅਦ ਤਾਂ ਫਿਰ FCP ਫਾਈਨਲ ਕੱਟ ਪ੍ਰੋ, ਅਤੇ ਹੁਣ ਫਾਈਨਲ ਕੱਟ ਪ੍ਰੋ ਐਕਸ ਚੱਲ ਰਿਹਾ, 10 ਜਿਹਨੂੰ ਕਹਿ ਦਿੰਦੇ ਨੇ ਉਹ ਚੱਲ ਰਿਹਾ, ਉਹਦੇ 'ਤੇ ਕੰਮ ਚੱਲ ਰਿਹਾ, ਕਲਰ ਗ੍ਰੇਡਿੰਗ ਦੇ ਵਿੱਚ ਡਿਵੈਂਸੀ ਚੱਲ ਰਿਹਾ, ਉਹਦੇ ਵਿੱਚ ਕਲਰ ਗ੍ਰੇਡਿੰਗ DI ਹੋ ਜਾਂਦੀ ਹੈ ਉਹਦੇ 'ਚ, ਉਹ ਚੱਲ ਰਿਹਾ ਸੋਫਟਵੇਅਰ, ਅਤੇ ਪੋਸਟਰ ਡਿਜ਼ਾਈਨਿੰਗ ਦਾ ਉਹਦਾ ਫੋਟੋਸ਼ਾਪ ਹੁੰਦਾ ਜੀ, ਸਾਰਾ ਜਿਹੜਾ ਕੰਮ ਹੈ ਜਿਹੜਾ ਫੋਟੋਸ਼ਾਪ 'ਤੇ ਹੀ ਕਰਦਾ ਮੈਂ, ਹੋਰ ਵੀ ਸੋਫਟਵੇਅਰ ਹੈਗੇ ਆ ਪਰ ਮੈਂ ਜਿਹੜਾ ਯੂਜ਼ ਕਰਦਾ ਮੈਂ ਉਹਦੇ ਬਾਰੇ ਜ਼ਿਆਦਾ ਦੱਸਣਾ ਚਾਹੂੰਗਾ। ਪਰਸਨਲੀ ਵੈਸੇ ਤੁਹਾਨੂੰ ਕਿਹੜਾ ਸੋਫਟਵੇਅਰ ਪਸੰਦ ਹੈ ਜ਼ਿਆਦਾ ਯੂਜ਼ ਕਰਨਾ? ਜਿਹੜਾ ਮੇਰਾ ਫੇਵਰੇਟ ਆ ਉਹ ਤਾਂ ਆਫਟਰ ਇਫੈਕਟ ਆ ਜੀ, ਉਹ ਮੇਰੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਫੇਵਰੇਟ ਰਿਹਾ ਆਫਟਰ ਇਫੈਕਟ। ਉਹਦਾ ਰੀਜ਼ਨ ਇਹ ਹੈ ਵੀ ਜੋ ਮੈਂ ਸੋਚਦਾ ਵਾਂ ਮੈਂ ਕਾਫੀ ਹੱਦ ਤੱਕ ਉਹਦੇ 'ਚ ਕੰਪਲੀਟ ਕਰ ਲੈਂਦਾ ਵਾਂ, ਮਤਲਬ ਜੋ ਚੀਜ਼ਾਂ ਨੇ ਚਾਹੇ ਉਹ ਕੈਮਰਾ ਐਂਗਲਸ ਨੇ ਜਾਂ ਕੁਛ ਵੀ ਹੈ, ਕਿਸ ਚੀਜ਼ ਨੂੰ 3D ਕਰਨਾ ਜਾਂ ਕੁਛ ਵੀ ਕਰਨਾ, ਉਸ ਚੀਜ਼ ਦੇ ਵਿੱਚ ਮੈਂ ਆਪਣੀ 99 ਆਪਣੀ ਜੋ ਮੈਂ ਸੋਚਿਆ ਹੋਇਆ ਉਹਦੇ 'ਚ ਕੰਪਲੀਟ ਕਰ ਲੈਂਦਾ ਵਾਂ ਮੈਂ। ਪਰ ਉਦਾਂ ਜਿਵੇਂ ਐਡੀਟਿੰਗ ਲਈ ਹੈ ਜਿਹੜਾ ਉਹ ਤਾਂ ਫਿਰ ਫਾਈਨਲ ਕੱਟ ਪ੍ਰੋ ਜਿਹੜਾ ਚੱਲ ਰਿਹਾ ਐਕਸ ਉਹਦੇ 'ਚ ਹੀ ਚੱਲ ਰਿਹਾ ਸੀ। ਤੁਹਾਡੀ ਗੱਲ ਕਰੀਏ ਤਾਂ ਵੀ ਮੇਰਾ ਪਹਿਲਾਂ ਹੁੰਦਾ ਸੀ ਜੀ ਪ੍ਰੀਮੀਅਰ, ਅਡੋਬ ਪ੍ਰੀਮੀਅਰ। ਅੱਛਾ, ਤਾਂ ਮੈਂ ਵਿੰਡੋਜ਼ ਯੂਜ਼ ਕਰਦਾ ਸੀਗਾ, ਪਰ ਜਦੋਂ ਤਾਂ ਐਪਲ 'ਤੇ ਆਇਆ ਉਦੋਂ ਫਾਈਨਲ ਕੱਟ ਪ੍ਰੋ। ਅੱਛਾ ਜੀ, ਅਤੇ ਅਪਡੇਟ ਕਿਵੇਂ ਰੱਖਦੇ ਹੋ ਆਪਣੇ ਆਪ ਨੂੰ? ਨਵੇਂ ਨਵੇਂ ਸੋਫਟਵੇਅਰ ਜਿਵੇਂ ਆਉਂਦੇ ਰਹਿੰਦੇ ਨੇ ਮਾਰਕੀਟ ਵਿੱਚ, ਪਹਿਲਾਂ ਕੁਛ ਹੋਰ ਯੂਜ਼ ਹੁੰਦੇ ਸੀਗੇ, ਹੁਣ ਜਿਵੇਂ ਕਿ ਅਸੀਂ ਗੱਲ ਕੀਤੀ ਹੌਲੀ ਹੌਲੀ ਜਦੋਂ ਅਪਡੇਟ ਹੁੰਦੀ ਗਈ ਨਵੀਂ ਨਵੀਂ ਚੀਜ਼ਾਂ ਆਉਂਦੀਆਂ ਗਈਆਂ ਤਾਂ ਹੁਣ ਅਸੀਂ ਨਵੇਂ ਯੂਜ਼ ਕਰਦੇ, ਤਾਂ ਅਪਡੇਟ ਕਿਵੇਂ ਰੱਖਦੇ ਹੋ, ਟਾਈਮ ਕਿਵੇਂ ਕੱਢਦੇ ਹੋ ਕਿ ਅਸੀਂ ਨਵੇਂ ਨਵੇਂ ਸੋਫਟਵੇਅਰ 'ਤੇ ਵੀ ਟਾਈਮ ਯੂਟੀਲਾਈਜ਼ ਕਰੀਏ ਆਪਣਾ, ਉਹਨਾਂ 'ਤੇ ਵੀ ਧਿਆਨ ਦਈਏ? ਮਤਲਬ ਸਾਡੇ ਜਿਹੜੇ ਸਿਸਟਮਸ ਨੇ ਜਿਹਨਾਂ 'ਤੇ ਅਸੀਂ ਕੰਮ ਕਰ ਰਹੇ ਹਾਂ ਉਹਨਾਂ ਨੂੰ ਹਰੇਕ 6 ਮਹੀਨੇ ਬਾਅਦ ਅਸੀਂ ਅਪਡੇਟ ਕਰ ਦਿੰਦੇ ਹਾਂ। ਅੱਛਾ, ਜੇ ਉਸ ਦੌਰਾਨ ਵੀ ਜੇ ਕੋਈ ਵਿੱਚ ਕੋਈ ਆ ਜਾਵੇ ਅਪਡੇਟ ਹੋਰ ਵਧੀਆ ਅੱਛਾ ਜਿਹਦੀ ਡਿਮਾਂਡ ਹੈ ਮਾਰਕੀਟ ਦੇ ਵਿੱਚ ਜਾਂ ਜਿਹੜਾ ਦਿਖ ਰਿਹਾ ਜ਼ਿਆਦਾ ਜਾਂ ਫਿਰ ਜੋ ਕੋਈ ਨਵੀਂ ਚੀਜ਼ ਆਈ ਹੈ ਸਾਨੂੰ, ਉਹ ਸਾਡੇ ਇੰਜੀਨੀਅਰਸ ਦੱਸ ਦਿੰਦੇ ਨੇ ਸਾਨੂੰ, ਤਾਂ ਸਾਨੂੰ 3 ਮਹੀਨੇ 'ਚ 2 ਮਹੀਨੇ 'ਚ ਵੀ ਅਪਡੇਟ ਕਰਨਾ ਪਵੇ ਅਸੀਂ ਆਪਣੇ ਸਿਸਟਮਸ ਨੂੰ ਅਪਡੇਟ ਕਰ ਦਿੰਦੇ ਹੁੰਦੇ ਹਾਂ। ਜਿਵੇਂ ਕਿ ਰਾਈਟਰਸ ਦੀ ਅਸੀਂ ਗੱਲ ਕਰਦੇ ਹਾਂ, ਰਾਈਟਰਸ ਦੀ ਆਦਤ ਹੁੰਦੀ ਹੁੰਦੀ ਹੈ ਕਿ ਅਸੀਂ ਮਤਲਬ ਸ਼ਾਂਤ ਜਗ੍ਹਾ 'ਤੇ ਜਾ ਕੇ ਲਿਖਣਾ, ਇੱਦਾਂ ਕੁਛ ਮੂਡਸ ਤੁਹਾਡੇ ਵੀ ਹੁੰਦੇ ਨੇ ਵੀ ਸਾਨੂੰ ਕਿਹੋ ਜਿਹਾ ਇਨਵਾਇਰਮੈਂਟ ਆਸ ਪਾਸ ਚਾਹੀਦਾ ਹੁੰਦਾ ਹੈ ਐਡਿਟ ਕਰਨ ਵਾਸਤੇ, ਰੌਲਾ ਨਹੀਂ ਹੋਣਾ ਚਾਹੀਦਾ, ਸਾਡਾ ਧਿਆਨ ਲੱਗਣਾ ਚਾਹੀਦਾ। ਇਸ ਮਾਮਲੇ 'ਚ ਤਾਂ ਇਹ ਬਹੁਤ ਮੈਨੂੰ ਲਾਈਟ ਨਹੀਂ ਚਾਹੀਦੀ ਹੁੰਦੀ, ਲਾਈਟ ਨਹੀਂ ਚਾਹੀਦੀ ਹੁੰਦੀ, ਇਹ ਡਾਰਕ ਹੋ ਕੇ ਫਿਰ ਇਹਨੂੰ ਬ੍ਰਾਈਟ ਚਾਹੀਦਾ ਹੁੰਦਾ, ਫਿਰ ਕਿਤੇ ਬਾਹਰ ਜਾਣਾ ਹੁੰਦਾ। ਕਲਰਸ ਮਤਲਬ ਪ੍ਰੋਪਰ ਸਾਨੂੰ ਦਿਖ ਜਾਏ, ਮਤਲਬ ਐਂ ਆ ਵੀ ਜਦੋਂ ਕਲਰ ਗ੍ਰੇਡਿੰਗ ਕਰਦੇ ਹਾਂ ਉਦੋਂ ਤਾਂ ਫਿਰ ਸਾਨੂੰ ਇਹ ਹੁੰਦਾ ਵੀ ਸਾਨੂੰ ਕੋਈ ਡਿਸਟਰਬ ਨਾ ਕਰੇ, ਅਤੇ ਲਾਈਟ ਡਿਮ ਕਰਕੇ ਮਤਲਬ ਉਹਦਾ ਰੀਜ਼ਨ ਵੀ ਹੈ ਵੀ ਕਲਰ ਗ੍ਰੇਡਿੰਗ ਅੱਛੀ ਹੋਵੇ, ਅਤੇ ਉਹਦੇ ਵਿੱਚ ਫਿਰ ਸਾਨੂੰ ਇਹ ਹੁੰਦਾ ਵੀ ਕੋਈ ਸਾਨੂੰ ਕੋਈ ਡਿਸਟਰਬ ਨਾ ਕਰੇ ਵੀ ਲਾਈਟਿੰਗ ਡਿਮ, ਅਤੇ ਬਸ ਸਿਰਫ LCD ਦਿਖੇ ਸਾਨੂੰ ਕਲਰ ਗ੍ਰੇਡਿੰਗ ਲਈ। ਐਡੀਟਿੰਗ ਲਈ ਮੂਡਸ ਇੱਦਾਂ ਹੁੰਦੇ ਨੇ ਵੀ ਜਿਵੇਂ ਕੋਈ ਬੀਟ ਸੌਂਗ ਆਇਆ ਵਾ ਤਾਂ ਸਾਨੂੰ ਆਪਣਾ ਵੀ ਮੂਡ ਉੱਦਾਂ ਹੀ ਹੈਪੀ ਰੱਖਣਾ ਪੈਂਦਾ ਤਾਂ ਕਿ ਉਹ ਗਾਣਾ ਦੀ ਬੀਟ ਪਕੜ ਕੇ ਜਾਂ ਉਸ ਗਾਣੇ ਦੇ ਅੱਛੇ ਅੱਛੇ ਸ਼ੋਟਸ ਨੂੰ, ਕੋਈ ਰੋਮੈਂਟਿਕ ਚੱਲ ਰਿਹਾ ਸੌਂਗ ਤਾਂ ਉਹ ਗਾਣੇ ਨੂੰ ਅਸੀਂ ਇੰਨੀ ਵਾਰੀ ਸੁਣ ਲੈਂਦੇ ਹਾਂ ਕਿ ਮੂਡ ਉਹੋ ਜਿਹਾ ਹੋ ਜਾਂਦਾ ਵਾ, ਬਿਲਕੁਲ, ਵੀ ਫਿਰ ਉਸ ਹਿਸਾਬ ਨਾਲ ਉਹਨੂੰ ਐਡਿਟ ਕਰਨਾ ਪੈਂਦਾ। ਤੁਹਾਡਾ ਕਿਹੜਾ ਮਤਲਬ ਕਿਹੋ ਜਿਹੇ ਗਾਣੇ ਤੁਸੀਂ ਐਡਿਟ ਕਰਨਾ ਪਸੰਦ ਕਰਦੇ ਹੋ? ਮੈਂ ਬੀਟ ਸੀ
पर इन्हां दी जिहड़ी फील आ मैं किते ना किते अपने तरीके नाल एडिटर दी सोच दे नाल मैच कर उहदे डायरेक्टर दी सोच दे नाल मैच कर लैंदा वा। कई वार इदां वी हुंदा कि जिहड़े सिंगर्स हुंदे ने सानूं पसंद हुंदे ने, कईआं दे गाने सानूं बड़े अच्छे लगदे ने, सो जदों सानूं पता लगदा अच्छा उसने सानूं कहा वी एडिट करन वास्ते बड़ी चार्जा चढ़ जांदा, अच्छा वी हां चलो मैं आराम नाल कर दूंगा। कईआं दा हुंदा वी कोई गल नहीं आराम नाल कर देंगे, कोई चक्कर नहीं है। इदां दे वी सिंगर्स हैगे, तुहाडा किहड़ा फेवरेट सिंगर है जिहदे तुहानूं? नहीं इदां नहीं, मैं तुहानूं दस्सदा वां जदों मैं एडिटिंग शुरू कीती सीगी ਤਾਂ ਉਸ ਟਾਈਮ ਜਿਹੜੇ ਗਾਣੇ ਦੇਖਦੇ ਹੁੰਦੇ ਸੀਗੇ, ਚਾਹੇ ਉਹ ਫੀਮੇਲ ਸਿੰਗਰ ਆ, ਚਾਹੇ ਉਹ ਮੇਲ ਸਿੰਗਰ ਆ, ਚਾਹੇ ਉਹ ਫੀਮੇਲ ਆਰਟਿਸਟ ਹੈ ਜਿਹੜੇ ਮਾਡਲਸ ਨੇ ਜਾਂ ਫਿਰ ਉਹ ਮੇਲ ਆਰਟਿਸਟ ਨੇ, ਕਾਫੀ ਉਸ ਟਾਈਮ ਜਿਹੜੇ ਦੇਖੇ ਹੋਏ ਸੀ ਉਸ ਗਾਣਿਆਂ ਦੇ ਵਿੱਚ, ਤਾਂ ਉਹ ਕਿਤੇ ਨਾ ਕਿਤੇ ਐਂ ਸੀਗਾ ਵੀ ਉਦੋਂ ਅਟਰੈਕਸ਼ਨ ਸੀਗੀ ਗਾਣਿਆਂ ਦੇ ਨਾਲ ਜਦੋਂ ਕੰਮ ਸ਼ੁਰੂ ਕੀਤਾ ਸੀ ਵੀ ਹਾਂ ਇਹਨਾਂ ਦਾ ਅੱਛਾ ਕੰਮ ਆ ਜਾਂ ਇੱਦਾਂ ਵੀ ਕਦੀ ਲਾਈਫ ਟਾਈਮ ਦੇ ਵਿੱਚ ਇਹਨਾਂ ਦੇ ਨਾਲ ਕੰਮ ਕਰਨ ਨੂੰ ਮਿਲੂਗਾ ਜਾਂ ਕਿੱਦਾਂ, ਅਤੇ ਜਦੋਂ ਉਹ ਸਾਹਮਣੇ ਹੁੰਦੀ ਆਉਂਦੇ ਸੀਗੇ ਵੀ ਹਾਂ ਸਾਡਾ ਵੀ ਕੰਮ ਕਰ ਦਿਓ, ਤਾਂ ਉਦੋਂ ਜ਼ਿਆਦਾ ਖੁਸ਼ੀ ਹੁੰਦੀ ਸੀਗੀ ਵੀ ਹਾਂ ਵੀ ਇਹ ਅਸੀਂ ਇਹਨਾਂ ਨੂੰ ਟੀ ਵੀ 'ਤੇ ਦੇਖਿਆ ਹੋਇਆ ਅਤੇ ਕਿਤੇ ਨਾ ਕਿਤੇ ਇਹਨਾਂ ਦੇ ਕੰਮ ਦੇ ਵਿੱਚ ਇੰਟਰਸਟ ਸੀ ਸਾਨੂੰ, ਅਤੇ ਉਹ ਜਦੋਂ ਫਿਰ ਸਾਡੇ ਕੋਲ ਕੰਮ ਲੈ ਕਹਿੰਦੇ ਤਾਂ ਖੁਸ਼ੀ ਤਾਂ ਹੁੰਦੀ ਸੀਗੀ ਵੀ ਹਾਂ ਹੁਣ ਇਹਨਾਂ ਦਾ ਕੰਮ ਕਰਨ ਲੱਗੇ ਹਾਂ ਅਸੀਂ। ਨਹੀਂ ਤੁਸੀਂ ਹਾਲੇ ਤੱਕ ਨਾਮ ਨਹੀਂ ਦੱਸਿਆ ਮਤਲਬ ਸਿੰਗਰ ਦਾ, ਵੀ ਕਿਹੜੇ ਕੋਈ ਇਹੋ ਜਿਹੇ ਸਿੰਗਰ ਜਿਹਦਾ ਗਾਣਾ ਤੁਹਾਨੂੰ ਮਤਲਬ ਪਸੰਦ ਆ ਜਾਂਦਾ ਕਿ ਹਾਂ ਮੈਂ ਇਹ ਫਟਾਫਟ ਕਰ ਦੂੰਗਾ? ਮੈਂ ਜਦੋਂ ਜੋਬ ਕਰਦਾ ਸੀ ਨਾ, ਦਲਜੀਤ ਭਾਅ ਜੀ ਮੇਰੇ ਕੋਲ ਆਏ ਸੀ, ਉਦੋਂ ਉਹਨਾਂ ਦੀ ਫਿਲਮ ਆਈ ਸੀਗੀ ਲਾਈਨ ਆਫ ਪੰਜਾਬ, ਅਤੇ ਉਦੋਂ ਮੇਰੇ ਕੋਲ ਟ੍ਰੇਲਰ ਕਟਵਾਉਣ ਆਏ ਸੀਗੇ, ਆਲਰੇਡੀ ਕੱਟਿਆ ਹੋਇਆ ਸੀ ਉਹਦੇ 'ਚੋਂ ਸੀਨਸ ਵਗੈਰਾ ਸੀਗੇ, ਅਤੇ ਉਹ ਕਰਵਾਉਣ ਆਏ ਸੀਗੇ ਮੇਰੇ ਕੋਲ, ਅਤੇ ਮੈਨੂੰ ਉਦੋਂ ਬੜੀ ਐਕਸਾਈਟਮੈਂਟ ਸੀਗੀ ਉਹਨਾਂ ਦੀ, ਅਤੇ ਉਦੋਂ ਮੈਂ ਲੁਧਿਆਣੇ ਹੁੰਦਾ ਸੀਗਾ, ਪਰ ਜਦੋਂ ਹੁਣ ਮੈਂ ਉਹਨਾਂ ਦੇ ਗਾਣੇ ਕੀਤੇ ਜਦੋਂ ਮੇਰੇ ਕੋਲ ਗਾਣੇ ਆਏ ਤਾਂ ਮੈਨੂੰ ਉਦੋਂ ਬਹੁਤ ਜ਼ਿਆਦਾ ਖੁਸ਼ੀ ਮਿਲੀ ਵੀ ਮੈਂ ਜਿਹੜਾ ਕੰਮ ਕਰ ਰਿਹਾ ਵਾਂ ਵੀ ਮੇਰੇ ਕੰਮ ਦੇ ਵਿੱਚ ਉਹਨਾਂ ਦਾ ਜਿਹੜਾ ਗਾਣਾ ਮੈਨੂੰ ਕਰਨ ਨੂੰ ਮਿਲ ਰਿਹਾ ਵਾ, ਇੱਕ ਤਰੀਕੇ ਨਾਲ ਡ੍ਰੀਮ ਪੂਰਾ ਹੋ ਰਿਹਾ ਤੁਹਾਡਾ। ਤੁਹਾਨੂੰ ਕਿਹੜੇ ਸਿੰਗਰ ਪਸੰਦ ਨੇ? ਐਸ ਮੈਂ ਉਹਦਾ ਸਟੋਰੀ ਦੱਸ ਦਿੰਦਾ ਕਿ ਸਤਿੰਦਰ ਸਰਤਾਜ ਭਾਈ ਆਏ ਸੀਗੇ 2012 'ਚ, ਉਹਨਾਂ ਦਾ ਲੁਧਿਆਣੇ ਸ਼ੋਅ ਸੀਗਾ, ਅਤੇ ਮੈਂ ਉਦੋਂ ਮਿਲ ਨਹੀਂ ਪਾਇਆ ਸੀ ਉਹਨਾਂ ਨੂੰ, ਲਗਾਇਆ ਸੀਗਾ ਚੈੱਕ ਪਰ ਨਹੀਂ ਮਿਲ ਪਾਏ ਸੀਗੇ, ਫਿਰ 3 ਸਾਲ ਬਾਅਦ ਸਾਡੇ ਸਟੂਡੀਓ ਆਏ ਸੀਗੇ ਉਹ ਐਡ ਕਰਨ, ਤਾਂ ਉਦੋਂ ਬਹੁਤ ਖੁਸ਼ ਹੋਈ ਸੀਗੀ। ਮਤਲਬ ਉਸ ਟਾਈਮ ਨਹੀਂ ਮਿਲ ਪਾਏ, ਚਲੋ ਹੁਣ ਆਪ ਹੀ ਆਏ ਨੇ। ਅੱਛਾ ਇੱਦਾਂ ਵੀ ਹੁੰਦੇ ਕਈ ਵਾਰ ਵੀ ਤੁਹਾਨੂੰ ਆਪ ਵੀ ਤੁਸੀਂ ਕਹਿੰਦੇ ਹੋ ਕਿਸੇ ਨੂੰ ਵੀ ਮੈਂ ਐਡਿਟ ਕਰ ਦੂੰਗਾ, ਵੀ ਮਤਲਬ ਜਿਹੜਾ ਤੁਹਾਨੂੰ ਸਿੰਗਰ ਪਸੰਦ ਹੋਵੇ, ਕਈ ਵਾਰ ਤੁਸੀਂ ਕਿਹਾ ਹੋਵੇ ਵੀ ਇਹਨਾਂ ਦਾ ਵੀ ਮੈਂ ਕਰਨਾ, ਕਾਸ਼ ਮੈਨੂੰ ਮਿਲ ਜਾਵੇ। ਨਹੀਂ ਇੱਦਾਂ ਦੀ ਕਦੀ ਤਾਂ ਨਹੀਂ ਉਹ ਹੈ, ਪਰ ਆਏ ਹਾਂ ਵੀ ਸਾਡੇ ਕੋਲ ਜ਼ਿਆਦਾਤਰ ਸਾਨੂੰ ਅਪਰੋਚ ਕਰਦੇ ਨੇ ਡਾਇਰੈਕਟਰ ਵੀ, ਉਹ ਜਿਹੜਾ ਕੰਮ ਲੈ ਕੇ ਆਉਂਦੇ ਨੇ ਅਤੇ ਉਹ ਅਸੀਂ ਉਹਨਾਂ ਨੂੰ ਉਹ ਕਰਦੇ ਹਾਂ ਵੀ ਸਿੰਗਰਸ ਨਾਲ ਇੱਦਾਂ ਨਹੀਂ ਹੈ ਵੀ ਜਾ ਕੇ ਉਹਨਾਂ ਨੂੰ ਵੀ ਕਿਹਾ ਵੀ ਭਾਈ ਤੁਹਾਡਾ ਕੰਮ ਮੈਨੂੰ ਪਸੰਦ ਆ ਜਾਂ ਕਿੱਦਾਂ ਵੀ ਅਸੀਂ ਐਡਿਟ ਕਰਨਾ ਚਾਹੁੰਦੇ ਹਾਂ ਜਿੱਦਾਂ, ਮੋਸਟਲੀ ਸਾਨੂੰ ਡਾਇਰੈਕਟਰਸ ਅਪਰੋਚ ਕਰਦੇ ਨੇ। ਹਾਂ ਡਾਇਰੈਕਟਰਸ ਦੀ ਡ੍ਰੀਮ ਜ਼ਰੂਰ ਸੀਗੇ ਡਾਇਰੈਕਟਰਸ ਦੇ ਵੀ ਜਿਹੜੇ ਵੀ ਸਾ ਸਾਨੂੰ ਉਹਨਾਂ ਦਾ ਕੰਮ ਕਰਨ ਨੂੰ ਮਿਲੇ, ਉਹਦੇ 'ਚ ਹੈਗੇ ਨੇ ਬਲਜੀਤ ਸਿੰਘ ਦਿਓ, ਅਤੇ ਉਹ ਮੇਰਾ ਰੀਸੈਂਟਲੀ ਪੂਰਾ ਹੋਇਆ ਵਾ ਡ੍ਰੀਮ, ਜਿਹੜਾ ਜੱਸੀ ਭਾਈ ਦਾ ਗਾਣਾ ਸੀਗਾ ਬੇਬੀ ਯੂ, ਹਾਂ ਉਹਦੇ ਵਿੱਚ, ਅਤੇ ਕਿਉਂਕਿ ਮੇਰੇ ਕਰੀਅਰ 'ਚ ਜਦੋਂ ਮੈਂ ਸ਼ੁਰੂਆਤ ਕੀਤੀ ਆ ਉਦੋਂ ਉਹਨਾਂ ਨੇ ਬਹੁਤ ਵਧੀਆ ਵਧੀਆ ਗਾਣੇ ਕੀਤੇ ਨੇ। ਉਸ ਟਾਈਮ ਜੋ ਵੀ ਡਾਇਰੈਕਟਰ ਮੇਰੇ ਕੋਲ ਆਉਂਦਾ ਸੀਗਾ ਤਾਂ ਮੈਨੂੰ ਕਹਿੰਦਾ ਸੀਗਾ ਵੀ ਇਸ ਟਾਈਪ ਦੀ ਕਲਰ ਗ੍ਰੇਡਿੰਗ ਜਾਂ ਇਸ ਟਾਈਪ ਦਾ ਐਡਿਟ ਚਾਹੀਦਾ ਵਾ, ਤਾਂ ਕਾਫੀ ਫੋਲੋਅਪ ਕਰਦਾ ਸੀਗਾ, ਅਤੇ ਉਦੋਂ ਮੈਂ ਸੋਚਦਾ ਹੁੰਦਾ ਸੀ ਇਹਨਾਂ ਦਾ ਕੰਮ ਮਿਲੇ ਤਾਂ ਮੈਂ ਜ਼ਰੂਰ ਕਰਨਾ ਚਾਹੂੰਗਾ। ਦਿਮਾਗ ਦੇ ਵਿੱਚ ਇੱਕ ਚੀਜ਼ ਬੈਠ ਜਾਂਦੀ ਹੁੰਦੀ ਆ ਵੀ ਨਹੀਂ ਇਹਨਾਂ ਦਾ ਕੰਮ ਜ਼ਰੂਰ ਕਰਨਾ, ਉਹ ਮੇਰਾ ਜੱਸੀ ਬਾਈ ਨੇ ਪੂਰਾ ਕੀਤਾ ਜਦੋਂ ਹੁਣ ਬੇਬੀ ਯੂ ਗਾਣਾ ਦਿੱਤਾ ਜੱਸੀ ਬਾਈ ਨੇ ਮੈਨੂੰ, ਹਾਲਾਂਕਿ ਸ਼ਾਇਦ ਮੈਨੂੰ ਬਲਜੀਤ ਭਾਈ ਨਾ ਜਾਣਦੇ ਹੋਣ ਫੇਸ ਜਾਂ ਕੁਛ ਇੱਦਾਂ, ਕਦੀ ਉਹਨਾਂ ਨੂੰ ਨਾ ਪਤਾ ਹੋਵੇ, ਪਰ ਮੇਰੇ ਲਈ ਵੱਡੀ ਚੀਜ਼ ਸੀ। ਮਤਲਬ ਉਹਨਾਂ ਨੂੰ ਨਹੀਂ ਪਤਾ ਹੁੰਦਾ ਪਰ ਤੁਹਾਡਾ ਇਨਡਾਇਰੈਕਟਲੀ ਸੁਪਨਾ ਮਤਲਬ ਪੂਰਾ ਹੋ ਹੀ ਜਾਂਦਾ ਕਿਸੇ ਤਰੀਕੇ ਨਾਲ ਵੀ। ਇੱਕ ਹਾਊਆ ਬਣਾ ਦਿੰਦੇ ਜਦੋਂ ਬਾਲੀਵੁੱਡ ਤੋਂ ਜਦੋਂ ਇੱਥੇ ਆਉਂਦੇ ਨੇ ਕੰਮ ਕਰਵਾਉਣ ਵਾਸਤੇ, ਐਡੀਟਿੰਗ ਕਰਵਾਉਣ ਵਾਸਤੇ, ਉੱਥੇ ਇੱਕ ਡੀ ਆਈ ਦਾ ਬੜਾ ਹਾਊਆ ਬਣਿਆ ਹੁੰਦਾ ਜਿਸ ਵਿੱਚ ਡੀ ਆਈ ਕਰਵਾਉਣੀ ਹੈ, ਡੀ ਆਈ ਕਰਵਾਉਣੀ ਹੈ, ਪਰ ਪੰਜਾਬੀ ਇੰਡਸਟਰੀ ਦੇ ਵਿੱਚ ਸਾਰਾ ਕੁਛ ਕੋਈ ਬੰਦਾ ਕਰਦਾ ਹੁੰਦਾ, ਅਤੇ ਇੱਥੇ ਜਦੋਂ ਉਹ ਚੀਜ਼ ਜਦੋਂ ਤੁਹਾਨੂੰ ਸੁਣਨ ਨੂੰ ਮਿਲਦੀ ਕਿ ਅੱਛਾ ਵੀ ਅਸੀਂ ਇਹ ਚੀਜ਼ ਕਰ ਰਹੇ, ਇੱਕ ਤਰੀਕੇ ਦਾ ਹਾਊਆ ਇੱਥੇ ਆ ਕੇ ਵੀ ਕ੍ਰੀਏਟ ਕਰ ਦਿੰਦੇ ਨੇ, ਫਿਰ ਉਹਨੂੰ ਤੁਸੀਂ ਕਿਵੇਂ ਟੈਕਲ ਕਰਦੇ ਹੋ? ਜਿਵੇਂ ਸਾਡੇ ਪੰਜਾਬ ਦੇ ਵਿੱਚ ਹੈ ਵੀ ਜੇ ਕੋਈ ਐਡੀਟਰ ਹੈ ਉਹੀ ਕਲਰ ਗ੍ਰੇਡਿੰਗ ਕਰ ਰਿਹਾ ਅਤੇ ਉਹੀ ਡੀ ਆਈ ਕਰ ਰਿਹਾ, ਮਤਲਬ ਹੈ ਤਾਂ ਸੇਮ ਚੀਜ਼ ਕਲਰ ਗ੍ਰੇਡਿੰਗ ਅਤੇ ਡੀ ਆਈ, ਅਤੇ ਮਤਲਬ ਵੀ ਐੱਫ ਐਕਸ ਵੀ ਕਰਨਾ ਵਾ ਤਾਂ ਕਈ ਐਡੀਟਰਸ ਜਿਹੜੇ ਹੈਗੇ ਵੀ ਉਹ ਵੀ ਐੱਫ ਐਕਸ ਵੀ ਆਪ ਕਰਕੇ ਦੇ ਰਹੇ ਨੇ, ਜਦਕਿ ਬੰਬੇ ਦੇ ਵਿੱਚ ਉਲਟਾ ਵਾ, ਉਹਦੇ ਵਿੱਚ ਇੱਦਾਂ ਵੀ ਜਿਹੜਾ ਐਡੀਟਰ ਨੇ ਐਡਿਟ ਕਰਤਾ ਉਹ ਦੇਤਾ, ਉਦੋਂ ਬਾਅਦ ਜਿਹੜਾ ਕਲਰ ਗ੍ਰੇਡਿੰਗ ਦਾ ਕੰਮ ਆ ਉਹ ਡਾਇਰੈਕਟਰ ਦੀ ਸਿਰਦਰਦੀ ਆ ਵੀ ਉਹ ਐਡਿਟ ਲੈ ਕੇ ਉਹਨੇ ਕਿੱਥੇ ਜਾਣਾ, ਕਿਹੜੇ ਡੀ ਆਈ ਆਰਟਿਸਟ ਕੋਲ ਜਾਣਾ ਵਾ, ਉੱਥੇ ਜਾ ਕੇ ਕਰਵਾਉਣਾ, ਅਤੇ ਵੀ ਐੱਫ ਐਕਸ ਕਿਹਦੇ ਕੋਲ ਕਰਾਉਣੇ ਉਹ ਲੱਗ ਜਾਂਦਾ ਵਾ, ਮਤਲਬ ਉਹ ਚੀਜ਼ਾਂ, ਅਤੇ ਇੱਥੇ ਪੰਜਾਬ ਦੇ ਵਿੱਚ ਇਸ ਚੀਜ਼ ਦਾ
ਡਾਇਰੈਕਟਰਸ ਦੇ ਪੁਆਇੰਟ ਆਫ ਵਿਊ ਨਾਲ ਕਹੀਏ ਵੀ ਪਲੱਸ ਪੁਆਇੰਟ ਆ ਜਾਂ ਐਡੀਟਰਸ ਦੇ ਪੁਆਇੰਟ ਆਫ ਵਿਊ ਨਾਲ ਵੀ ਕਹੀਏ ਪਲੱਸ ਪੁਆਇੰਟ ਆ ਵੀ ਉਹਨਾਂ ਨੂੰ ਸਾਰੀਆਂ ਚੀਜ਼ਾਂ ਐਕਸਪੀਰੀਅੰਸ ਕਰਨ ਦਾ ਮੌਕਾ ਮਿਲ ਜਾਂਦਾ ਪਰ ਕਿਤੇ ਨਾ ਕਿਤੇ ਜਿਹੜਾ ਡਰੋਬੈਕ ਹੈਗਾ ਉਹ ਇਹ ਹੈ ਵੀ ਓਨੀ ਅਮਾਊਂਟ ਨਹੀਂ ਜਾਂ ਓਨਾ ਮਤਲਬ ਪੈਸੇ ਨਹੀਂ ਮਿਲ ਪਾਉਂਦੇ ਹੈਗੇ ਜਿੰਨਾ ਉਹ ਕੰਮ ਕਰਦੇ ਆ ਜਿੰਨਾ ਉਹ ਕ੍ਰੀਏਟਿਵ ਕੰਮ ਕਰਦੇ ਆ ਜਾਂ ਜਿੰਨੀ ਮਿਹਨਤ ਕਰਦੇ ਆ ਕਿਉਂਕਿ ਤਿੰਨ ਤਿੰਨ ਚਾਰ ਚਾਰ ਚੀਜ਼ਾਂ ਇੱਕੋ ਬੰਦੇ ਕਰਨੀਆਂ ਉਹਦਾ ਓਨਾ ਹੀ ਪ੍ਰੈਸ਼ਰ ਬਣਿਆ ਰਹਿਣਾ ਉਹਦੇ ਉੱਤੇ ਵੀ ਇਹ ਚੀਜ਼ ਓਨੀ ਪਰਫੈਕਟ ਜਾਣੀ ਚਾਹੀਦੀ ਮਤਲਬ ਬੰਬੇ 'ਚ ਅਲੱਗ ਅਲੱਗ ਕੰਮ ਕਰਕੇ ਓਨੀ ਪੇਮੈਂਟ ਲੈ ਜਾਂਦੇ ਜਿੱਥੇ ਇੱਥੇ ਇੱਕ ਬੰਦੇ ਨੂੰ ਚਾਰ ਗੁਣਾ ਵੱਧ ਲੈ ਜਾਂਦੇ ਨੇ ਉਹ ਬੰਬੇ ਪਰ ਇੱਥੇ ਕਹਿੰਦੇ ਨੇ ਉਹ ਚਾਰ ਚਾਰ ਚੀਜ਼ਾਂ ਕਰਨ ਦੇ ਬਾਵਜੂਦ ਵੀ ਐਡੀਟਰ ਨੂੰ ਓਨੀ ਜ਼ਿਆਦਾ ਰਿਸਪੈਕਟ ਜਾਂ ਓਨੇ ਜ਼ਿਆਦਾ ਪੈਸੇ ਨਹੀਂ ਮਿਲਦੇ ਹੈ ਸਿਸਟਮ ਬਣਾਇਆ ਹੋਇਆ ਉਹਨਾਂ ਨੇ ਇੱਕ ਵਧੀਆ ਸਿਸਟਮ ਬਣਾਇਆ ਉਹਨਾਂ ਨੇ ਇਹ ਸਭ ਤੋਂ ਵਧੀਆ ਚੀਜ਼ ਇਹ ਹੈ ਕਿ ਵੀ ਹਰ ਚੀਜ਼ ਹਰ ਕਿਸੇ ਨੂੰ ਮੌਕਾ ਮਿਲੂਗਾ ਜੀ ਬਿਲਕੁਲ ਜੇ ਕਿਸੇ ਨੂੰ ਐਡੀਟਿੰਗ ਹੈ ਉਹ ਹੈ ਸਿੰਗਲ ਲਾਈਨ ਕਰ ਦਿੰਦਾ ਜੀ ਉਹ ਤੋਂ ਬਾਅਦ ਫਿਰ ਕਲਰ ਗ੍ਰੇਡਿੰਗ 'ਚ ਇਫੈਕਟ ਵਾਲੇ ਬੰਦੇ ਅੱਡ ਹੈ ਸਾਰਾ ਕੁਛ ਅੱਡ ਅੱਡ ਹੈ ਹੁਣ ਇਹਨਾਂ ਜਿਵੇਂ ਹੁਣ ਅਸੀਂ ਜੇ ਲਾਈਏ ਕਿ ਇੱਕ ਹੀ ਐਡੀਟਰ ਸਾਰੇ ਕੰਮ ਕਰੀ ਜਾਂਦਾ ਤਾਂ ਹੁਣ ਬਾਕੀਆਂ ਨੂੰ ਤਾਂ ਵੀ ਮੌਕਾ ਨਹੀਂ ਮਿਲਣਾ ਬਿਲਕੁਲ ਜੇ ਇੱਦਾਂ ਹੋਇਆ ਜਾਊਗਾ ਤਾਂ ਅਗਲਿਆਂ ਨੂੰ ਵੀ ਮੌਕਾ ਮਿਲੂਗਾ ਅੱਗੇ ਅਗਲੇ ਦੇ ਘਰ ਦੇ ਵਿੱਚ ਵੀ ਰੋਟੀ ਬਣੂਗੀ ਵਧੀ ਮਤਲਬ ਐਂ ਆ ਵੀ ਬੰਬੇ ਤੋਂ ਜੇ ਕੋਈ ਪੰਜਾਬ ਆਇਆ ਵਾ ਉਹਨੇ ਆ ਕੇ ਕਹਿਤਾ ਵੀ ਬੰਬੇ ਦਾ ਫਲਾਨਾ ਸੋਫਟਵੇਅਰ ਆ ਉਹਦੇ 'ਚ ਡੀ ਆਈ ਹੁੰਦੀ ਆ ਅਸੀਂ ਵੀ ਡੀ ਆਈ ਕਰਵਾਉਣੀ ਤੁਸੀਂ ਉਹਦੇ ਪੈਸੇ ਦੱਸੋ ਕਿ ਦੇਖਾ ਦੇਖੀ ਅਸੀਂ ਮਤਲਬ ਬਹੁਤ ਕੁਛ ਕਰਦੇ ਕਾਫੀ ਚੀਜ਼ਾਂ ਨੇ ਜਿਹੜੀਆਂ ਕਹਿੰਦੇ ਇੱਥੋਂ ਦੀ ਲੋਕ ਬੰਬੇ ਜਾਂਦੇ ਨੇ ਜਾਂ ਬੰਬੇ ਤੋਂ ਲੋਕ ਆਉਂਦੇ ਨੇ ਵਾਪਸ ਇੱਥੇ ਤਾਂ ਉਹ ਕਾਫੀ ਚੀਜ਼ਾਂ ਨੇ ਉਰੇ ਕਹਿੰਦੇ ਇੰਡਸਟਰੀ ਦੇ ਲੋਕਾਂ ਨੂੰ ਕੰਪਲੀਕੇਟ ਕਰਨ ਲਈ ਜਾਂ ਇੱਕ ਚੀਜ਼ ਕ੍ਰੀਏਟ ਕਰਨ ਲਈ ਵੀ ਅਸੀਂ ਉੱਥੇ ਕਰਵਾ ਕੇ ਲੈ ਕੇ ਆਏ ਹਾਂ ਅਤੇ ਕਿਤੇ ਨਾ ਕਿਤੇ ਉਹ ਪ੍ਰੋਡਿਊਸਰ ਨੂੰ ਵੀ ਫੂਲ ਮਤਲਬ ਬੇਵਕੂਫ ਬਣਾਉਣ ਲਈ ਵੀ ਅਸੀਂ ਬੰਬੇ ਚੱਲੇ ਹਾਂ ਕਰਨ ਲਈ ਵੀ ਉੱਥੋਂ ਦੀ ਅਸੀਂ ਕਹਿੰਦੇ ਆਹ ਚੀਜ਼ ਕਰਵਾ ਕੇ ਲੈ ਕੇ ਆਏ ਉੱਥੇ ਇੰਨੇ ਚਾਰਜਿਸ ਲੱਗਣਗੇ ਤੁਹਾਡੇ ਵੀ ਜ਼ਿਆਦਾ ਬੈਟਰ ਹੋ ਜਾਏਗਾ ਜਾਂ ਕੁਛ ਹੋ ਜਾਏਗਾ ਪਰ ਕਾਫੀ ਹੱਦ ਤੱਕ ਡਾਇਰੈਕਟਰਸ ਪ੍ਰੋਡਿਊਸਰ ਨੂੰ ਪੰਜਾਬ ਦੇ ਵਿੱਚ ਵੀ ਟਰਾਈ ਕਰਨਾ ਚਾਹੀਦਾ ਵਾ ਕਾਫੀ ਟੈਲੈਂਟ ਹੈਗਾ ਵਾ ਜਿਹੜਾ ਕਿ ਤੁਹਾਨੂੰ ਓਨਾ ਹੀ ਬੈਟਰ ਕੰਮ ਉਰੇ ਵੀ ਪ੍ਰੋਵਾਈਡ ਕਰ ਸਕਦਾ ਵਾ ਕਾਫੀ ਮੂਵੀਜ਼ ਨੇ ਮਤਲਬ ਆਲਮੋਸਟ ਮੂਵੀਜ਼ ਨੇ ਜਿਹੜੀਆਂ ਕੀ ਕਹਿੰਦੇ ਆ ਉਰਿਓਂ ਦੀ ਬੰਬੇ ਜਾ ਚੁੱਕੀਆਂ ਨੇ ਉੱਥੇ ਹੀ ਐਡਿਟ ਹੁੰਦੀਆਂ ਨੇ ਉੱਥੇ ਹੀ ਸਾਰਾ ਉਹਨਾਂ ਨੂੰ ਪੈਕੇਜ ਮਿਲਦਾ ਅਤੇ ਪੰਜਾਬ ਦੇ ਵਿੱਚ ਉਹ ਕਿਤੇ ਵੀ ਇੱਥੇ ਟਰਾਈ ਨਹੀਂ ਕਰਦੇ ਹੈਗੇ ਵੀ ਕਿਸੇ ਐਡੀਟਰ ਕੋਲ ਕਿਸੇ ਕਲਰਿਸਟ ਕੋਲ ਕਿਸੇ ਡੀ ਆਈ ਆਰਟਿਸਟ ਕੋਲ ਅਸੀਂ ਉਸ ਚੀਜ਼ ਨੂੰ ਟਰਾਈ ਕਰੀਏ ਜਾਂ ਉਰੇ ਕੁਛ ਉਹੋ ਜਿਹਾ ਅਪਰੋਚ ਕਰਨ ਦੀ ਕੋਸ਼ਿਸ਼ ਕਰੀਏ ਕਿਉਂਕਿ ਕਾਫੀ ਹੱਦ ਤੱਕ ਮੈਂ ਕਹਿੰਦਾ ਪ੍ਰੋਡਿਊਸਰਸ ਦਾ ਖਰਚਾ ਬਚੇਗਾ ਬੰਬੇ ਦੀ ਫਲਾਈਟਸ ਜਾਣਾ ਆਉਣਾ ਜਾਣਾ ਜਾਂ ਉਹ ਚੀਜ਼ਾਂ ਨੇ ਵੀ ਜੇ ਤੁਸੀਂ ਤੁਹਾਨੂੰ ਉਰੇ ਪੂਰਾ ਪੈਕੇਜ ਮਿਲਦਾ ਜਾਂ ਕੁਛ ਉੱਦਾਂ ਪਰ ਜੇ ਬਚਾਉਣਾ ਚਾਹੁੰਦੇ ਹੋਣ ਤਾਂ ਮਤਲਬ ਬਚਾ ਸਕਦੇ ਨੇ ਪਰ ਨਹੀਂ ਬਚਾਉਣਾ ਚਾਹੁੰਦੇ ਤਾਂ ਇਸ ਕਰਕੇ ਸਾਰਾ ਕੁਛ ਕਰਦੇ ਨੇ ਹੁਣ ਜਿਵੇਂ ਕਿ ਅਸੀਂ ਗੱਲ ਕੀਤੀ ਸੀ ਕਿ ਫੈਡਰੇਸ਼ਨ ਬਣ ਰਹੀ ਹੈ ਹੁਣ ਕੁੱਲ ਮਿਲਾ ਕੇ ਜੇ ਅਸੀਂ ਜਾਂਦੇ ਜਾਂਦੇ ਗੱਲ ਕਰੀਏ ਕਿ ਕਿਹੜੀ ਕਿਹੜੀ ਪ੍ਰੋਬਲਮਸ ਨੇ ਜਿਹੜੀਆਂ ਤੁਸੀਂ ਉਹਨਾਂ ਦੇ ਸਾਹਮਣੇ ਐਡੀਟਰਸ ਦੀਆਂ ਰੱਖਣਾ ਚਾਹੋ ਕੁਛ ਕੁ ਸ਼ਬਦਾਂ ਦੇ ਵਿੱਚ ਉਹ ਕਿਹੜੀਆਂ ਹੋਣਗੀਆਂ ਫਸਟ ਆਫ ਆਲ ਤਾਂ ਇਹੀ ਹੋਏਗੀ ਵੀ ਜਿਹੜਾ ਮਿਹਨਤ ਕਰਦੇ ਹਾਂ ਵੀ ਉਹ ਪੈਸਾ ਨਾ ਖਰਾਬ ਹੋਵੇ ਸਾਡਾ ਠੀਕ ਹੈ ਅਤੇ ਉਹ ਮਤਲਬ ਸਾਡਾ ਨਹੀਂ ਮਤਲਬ ਇਸ ਲਾਈਨ ਦਾ ਕੋਈ ਵੀ ਜਿਹੜਾ ਮਿਹਨਤ ਕਰ ਰਿਹਾ ਵਾ ਉਹ ਇੱਕ ਤਾਂ ਪੈਸਾ ਨਾ ਡੁੱਬੇ ਠੀਕ ਹੈ ਅਤੇ ਦੂਸਰਾ ਕਹਿੰਦੇ ਆ ਕ੍ਰੈਡਿਟਸ ਹੋ ਗਏ ਵੀ ਜੋ ਵੀ ਉਹ ਮਿਲ ਰਹੇ ਨੇ ਪ੍ਰੋਪਰ ਤਰੀਕੇ ਨਾਲ ਸਭ ਨੂੰ ਬਰਾਬਰ ਦੇ ਕ੍ਰੈਡਿਟਸ ਮਿਲਣ ਚਾਹੇ ਉਹਦਾ ਕੋਈ ਵੀ ਪਲੇਟਫਾਰਮ ਹੋਵੇ ਅਤੇ ਕਿਤੇ ਨਾ ਕਿਤੇ ਕਹਿੰਦੇ ਆ ਫੈਡਰੇਸ਼ਨ ਜਿਹੜੀ ਹੈਗੀ ਆ ਉਹ ਇੱਕ ਵੈਬਸਾਈਟ ਜਾਂ ਕੋਈ ਇਹੋ ਜਿਹਾ ਪਲੇਟਫਾਰਮ ਬਣਾਵੇ ਜਿੱਥੇ ਕੀ ਕਹਿੰਦੇ ਆ ਉਹ ਆਪਣਾ ਪੂਰਾ ਕ੍ਰੈਡਿਟ ਦੇ ਸਕਣ ਵੀ ਇਹ ਅਸੀਂ ਕੀਤਾ ਹੋਇਆ ਵਾ ਅਤੇ ਉਸ ਚੀਜ਼ ਦੇ ਉੱਤੇ ਉਹਨਾਂ ਨੂੰ ਕੰਮ ਹੋਰ ਬੈਟਰ ਮਿਲ ਸਕੇ ਜਿਵੇਂ IMDB ਹੈ ਜਿਹਦੇ 'ਚ ਤੁਸੀਂ ਆਪਣਾ ਕੰਮ ਸ਼ੋਅ ਕਰ ਸਕਦੇ ਹੋ ਬਣਾ ਸਕਦੇ ਹੋ ਅਤੇ ਉੱਥੇ ਕਿਸੇ ਨੇ ਸਰਚ ਕਰਨਾ ਉੱਥੇ ਤਾਂ ਪਤਾ ਲੱਗ ਜਾਂਦਾ ਵੀ ਕੀ ਕੰਮ ਕੀਤਾ ਹੋਇਆ ਨੇ ਕਿੱਦਾਂ ਦਾ ਕੰਮ ਕੀਤਾ ਹੋਇਆ ਵਾ ਬਿਲਕੁਲ ਜਿਵੇਂ ਤੁਸੀਂ ਐਂਡ ਪਲੇਟਸ ਦੀ ਗੱਲ ਕੀਤੀ ਸੀ ਐਂਡ ਪਲੇਟਸ ਤੁਸੀਂ ਸਟਾਰਟ ਕਰਵਾਈਆਂ ਸੀਗੀਆਂ ਕਿ ਐਂਡ ਪਲੇਟਸ ਬਣਨ ਕ੍ਰੈਡਿਟ ਦਿੱਤਾ ਜਾਵੇ ਉੱਥੇ ਪ੍ਰੋਪਰ ਐਡਰੈਸ ਦਾ ਪਰ ਉਹ ਵੀ ਜਿਵੇਂ ਕਿ ਤੁਸੀਂ ਦੱਸਿਆ ਸੀਗਾ ਕਿ ਹੁਣ ਆ ਕੇ ਉਹਦੇ 'ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਭਾਈ ਨੂੰ ਨਹੀਂ ਕਰਨਾ ਚਾਹੀਦਾ ਮਤਲਬ ਉਹਦੀ ਤਾਂ ਕੁਆਲਿਟੀ ਖਰਾਬ ਹੁੰਦੀ ਹੈ ਮਤਲਬ ਹੁਣ ਡਾਇਰੈਕਟਰਸ ਕਹਿੰਦੇ ਵੀ ਨਹੀਂ ਉਹ ਮਤਲਬ ਲੋ ਚੀਪ ਲੱਗਦਾ ਵਾ ਵੀ ਪਿੱਛੇ ਐਂਡ ਪਲੇਟਸ ਦੇ ਗਾਣੇ ਦੇ ਕ੍ਰੈਡਿਟਸ ਦੇ ਰਹੇ ਹਾਂ ਮਤਲਬ ਊਂ ਤਾਂ ਅਸੀਂ ਗਿਆਨ ਦੇਣਾ ਨਹੀਂ ਪਰ ਜੇ ਆ ਰਹੇ ਤਾਂ ਅਸੀਂ ਤਾਂ ਉਹਦੇ 'ਤੇ ਵੀ ਸਵਾਲ ਖੜੇ ਕਰ ਦੇਣੇ ਤਾਂ ਉਮੀਦ ਕਰਦੇ ਕਿ ਜਦੋਂ ਤੁਹਾਡੇ 500 ਗਾਣੇ ਕੰਪਲੀਟ ਹੋਏ ਸੀ ਉਦੋਂ ਤੁਸੀਂ ਕੋਈ ਜ਼ਿਆਦਾ ਸੈਲੀਬ੍ਰੇਸ਼ਨ ਨਹੀਂ ਕੀਤੀ ਸੀਗੀ ਤਾਂ ਉਮੀਦ ਕਰਦੇ ਹੁਣ ਜਦੋਂ ਤੁਹਾਡੇ 1000 ਗਾਣੇ ਹੋ ਜਾਣਗੇ ਉਦੋਂ ਤੁਸੀਂ ਕੇਕ ਜ਼ਰੂਰ ਕੱਟੋ ਸੈਲੀਬ੍ਰੇਸ਼ਨ ਜ਼ਰੂਰ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਹਾਂ ਐਡੀਟਰਸ ਵੀ ਹੁੰਦੇ ਨੇ ਕਿਉਂਕਿ ਜ਼ਿਆਦਾਤਰ ਜੇ ਤੁਸੀਂ ਆਪਣੀ ਪਹਿਚਾਣ ਬਣਾਉਣੀ ਹੈ ਅੱਜ ਕੱਲ੍ਹ ਕੋਈ ਕਿਸੇ ਨੂੰ ਅੱਗੇ ਨਹੀਂ ਆਉਣ ਦਿੰਦਾ ਤੁਹਾਨੂੰ ਆਪ ਹੀ ਬਣਾਉਣੀ ਪੈਂਦੀ ਹੈ ਤਾਂ ਤੁਹਾਡੇ ਲਈ ਤਾਂ ਸੋਸ਼ਲ ਮੀਡੀਆ ਪਲੇਟਫਾਰਮ ਬਹੁਤ ਵਧੀਆ ਹੈਗਾ ਜਿਹਦੇ ਤੁਸੀਂ ਫਾਇਦਾ ਚੱਕ ਸਕਦੇ ਹੋ ਆਪਣੇ ਆਪ ਹੀ ਤੁਹਾਨੂੰ ਅੱਗੇ ਆ ਕੇ ਉਹਦੇ ਵਾਸਤੇ ਲੋਕਾਂ ਦੇ ਵਿੱਚ ਰੱਖਣਾ ਪਏਗਾ ਕਿ ਹਾਂਜੀ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ ਤਾਂ ਉਮੀਦ ਕਰਦੇ ਹਾਂ ਵੀ ਛੇਤੀ ਹੀ ਤੁਹਾਡੇ 1000 ਗਾਣੇ ਖਤਮ ਹੋਣ ਤੇ ਤੁਸੀਂ ਵੀ ਖੁਸ਼ੀਆਂ ਮਨਾਓ ਉਹਦੀਆਂ ਤੇ ਲੋਕਾਂ ਦੇ ਵਿੱਚ ਤੁਹਾਡਾ ਵੀ ਨਾਮ ਜਾਵੇ ਜਾਂਦੇ ਜਾਂਦੇ ਤੁਸੀਂ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਖੁਸ਼ ਰਹੋ ਮਿਹਨਤ ਕਰੋ ਤੇ ਆਪਣੇ ਡ੍ਰੀਮਸ ਫਾਲੋ ਕਰੋ ਸਭ ਕੁਝ ਮਿਲਦਾ ਜੇ ਸੱਚੀ ਨੀਅਤ ਨਾਲ ਕਰੋਗੇ ਤਾਂ ਸਭ ਕੁਝ ਮਿਲੂਗਾ ਵਧੀਆ ਕੋ ਫਿਰ ਕਿਹਾ ਉਹ ਕ੍ਰੀਏਟਿਵ ਮਾਈਂਡ ਲੈ ਕੇ
ਬਹੁਤ ਬੰਦੇ ਆ ਜਿਹੜੇ ਆਪਣੀ ਲਾਈਨ ਨੂੰ ਇਹ ਸਮਝਦੇ ਕਿ ਇੱਧਰ ਉੱਧਰ ਚੱਲ ਪਓ ਬਸ ਵਧੀਆ ਕ੍ਰੀਏਟਿਵ ਮਾਈਂਡ ਲੈ ਕੇ ਆਓ, ਜੇ ਜ਼ਿਆਦਾ ਕ੍ਰੀਏਟਿਵ ਲੈ ਕੇ ਆਓਗੇ ਤੁਹਾਨੂੰ ਓਨਾ ਹੀ ਤੁਹਾਡਾ ਨਾਮ ਵਧੂਗਾ, ਕਿਤੇ ਤਾਂ ਕਿਤੇ ਦੱਬੂਗਾ ਤਾਂ ਜ਼ਰੂਰ ਇੱਕ ਦਿਨ ਨਿਕਲ ਹੀ ਆਊਗਾ ਨਾਮ। ਅਤੇ ਉਮੀਦ ਕਰਦੇ ਹਾਂ ਵੀ ਤੁਹਾਡਾ ਵੀ ਜਿਹੜਾ ਦੱਬਿਆ ਹੋਇਆ ਨਾਮ ਕਿਤੇ ਉਹ ਵੀ ਨਿਕਲ ਆਵੇ ਅਤੇ ਲੋਕਾਂ ਨੂੰ ਪਤਾ ਲੱਗੇ। ਕੱਢ ਹੀ ਲੈਣਾ ਹੀ ਅਸੀਂ ਤਾਂ ਲੈ ਹੀ ਆਏ ਉਸ ਤੱਕ, ਤੁਹਾਡੇ ਦੇ ਅੰਦਰ ਮੈਨੂੰ ਲੱਗਦਾ ਮਤਲਬ ਕੁੱਟ ਕੁੱਟ ਕੇ ਪਰਾਏ ਵੀ ਮੈਂ ਕਿਸੇ ਤਰੀਕੇ ਨਾਲ ਲੈ ਹੀ ਆਉਣਾ ਅੱਗੇ, ਕੁਛ ਵੀ ਕਰਕੇ ਜ਼ੋਰ ਲਾ ਦਿੰਦੇ ਮਿਹਨਤ ਕਰਦੇ ਨਾਮ ਤੇ ਨਾਮ ਲੈ ਕੇ ਆਪਾਂ ਕੀ ਕਰਨਾ, ਬਸ ਜਿਹੜੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਹੁਣ ਮੈਨੂੰ ਜੇ ਦੇਖ ਵੀ ਰਹੇ ਹੋਗੇ ਉਹਨਾਂ ਨੂੰ ਪਤਾ ਵੀ ਹੋਣਾ ਕਿ ਕੀ ਗੱਲ ਕਰ ਰਿਹਾ ਕਿਹਦੇ ਬਾਰੇ ਗੱਲ ਕਰ ਰਿਹਾ। ਸੋ ਆਪਾਂ ਤਾਂ ਇਹ ਕਹਿੰਦੇ ਉਹ ਵੀ ਖੁਸ਼ ਰਹਿਣ, ਸਾਨੂੰ ਵੀ ਖੁਸ਼ ਰੱਖਣ, ਸਾਡਾ ਬਸ ਨਾਮ ਆ ਜਾਇਆ ਕਰੇ, ਕ੍ਰੈਡਿਟ ਆ ਜਾਇਆ ਕਰੇ, ਸਾਡੀ ਮਿਹਨਤ ਦੇ ਪੈਸੇ ਮਿਲ ਜਾਇਆ ਕਰਨ, ਬਸ ਅਸੀਂ ਵੀ ਉਹਨਾਂ ਨੂੰ ਜੀ ਕਰਦੇ ਹਾਂ ਵੀ ਸਾਨੂੰ ਜੀ ਕਰਨ ਬਸ ਕਰ। ਬਿਲਕੁਲ ਜੀ, ਹਰ ਇੱਕ ਬੰਦਾ ਮੇਰੇ ਖਿਆਲ ਨਾਲ ਤਾੜੀਆਂ ਦਾ ਭੁੱਖਾ ਹੁੰਦਾ ਕਿ ਉਹਨੂੰ ਇੱਕ ਸ਼ਾਬਾਸ਼ੀ ਮਿਲ ਜੇ ਤਾਂ ਬੰਦੇ ਨੂੰ ਹੌਸਲਾ ਹੋ ਜਾਂਦਾ ਕਿ ਮੈਂ ਕੰਮ ਇੱਦਾਂ ਦੇ ਇੱਦਾਂ ਕਰੀ ਜਾਵਾਂ। ਤਾਂ ਜਿੰਨੇ ਵੀ ਨਿਊਕਮਰ ਨੇ ਜਿਹੜੇ ਵੀ ਐਡੀਟਿੰਗ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਨੇ, ਤੁਸੀਂ ਗੱਲਾਂ ਬਾਤਾਂ ਪੂਰੀਆਂ ਸੁਣੀਆਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਕੋਸ਼ਿਸ਼ ਕਰੋਗੇ ਆਪਣੇ ਵੱਲੋਂ ਦੀ ਆਓਗੇ ਜਦੋਂ ਫੀਲਡ ਦੇ ਵਿੱਚ ਕਿ ਐਡੀਟਰਸ ਦਾ ਨਾਮ ਅੱਗੇ ਆਉਣਾ ਸ਼ੁਰੂ ਹੋਵੇ, ਪਹਿਚਾਣ ਬਣਨੀ ਸ਼ੁਰੂ ਹੋਵੇ। ਸੋ ਤੁਸੀਂ ਕਾਫੀ ਚੀਜ਼ਾਂ ਹੁੰਦੀਆਂ ਨੇ, ਮਤਲਬ ਤੁਸੀਂ ਕੋਈ ਕੰਮ ਦਿੰਦੇ ਹੋ, ਕੁਝ ਕੰਮ ਲਾਂਚ ਕਰਦੇ, ਤੁਸੀਂ ਆਪਣਾ ਸੋਸ਼ਲ ਮੀਡੀਆ 'ਤੇ ਅਸੀਂ ਪਾਉਂਦੇ ਹਾਂ ਤਾਂ ਜਦੋਂ ਸਾਡੇ ਜਿਹੜੇ ਫੋਲੋ ਕਰਦੇ ਨੇ ਸਾਨੂੰ ਤਾਂ ਉਹ ਅੱਗਿਓਂ ਦੀ ਫੀਡਬੈਕ ਦਿੰਦੇ ਨੇ, ਉਹ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਉਸ ਚੀਜ਼ ਦੀ ਵੀ ਉਹ ਕਿਤੇ ਨਾ ਕਿਤੇ ਸਾਨੂੰ ਪੈਸੇ ਨਾਲੋਂ ਵੀ ਜ਼ਿਆਦਾ ਅੱਛੀ ਲੱਗਦੀ ਹੈ ਵੀ ਹਾਂ ਸਾਡੇ ਕੰਮ ਨੂੰ ਸਾਨੂੰ ਕੋਈ ਫੋਲੋ ਕਰ ਰਿਹਾ, ਸਾਡੇ ਕੰਮ ਨੂੰ ਕੋਈ ਅੱਛਾ ਕਹਿ ਰਿਹਾ ਅਤੇ ਸਾਨੂੰ ਪਸੰਦ ਆ ਰਹੀ ਹੈ ਸਾਡੀ ਚੀਜ਼, ਤਾਂ ਉਹਨੂੰ ਅਪਰੀਸ਼ੀਏਟ ਕਰਦਾ ਵਾ, ਤਾਂ ਉਸ ਚੀਜ਼ ਦਾ ਸਾਨੂੰ ਜ਼ਿਆਦਾ ਮਤਲਬ ਅੱਛਾ ਲੱਗਦਾ। ਬਿਲਕੁਲ, ਅਸੀਂ ਆਡੀਅੰਸ ਨੂੰ ਵੀ ਇਹੀ ਕਹਿੰਦੇ ਹਾਂ ਵੀ ਇਸ ਤਰੀਕੇ ਨਾਲ ਹਰ ਇੱਕ ਦਾ ਕੰਮ ਐਪਰੀਸ਼ੀਏਟ ਕਰਦੇ ਰਿਹਾ ਕਰੋ, ਕਿਉਂਕਿ ਜਦੋਂ ਜਿਵੇਂ ਕਿ ਮੈਂ ਕਿਹਾ ਵੀ ਜਦੋਂ ਸ਼ਾਬਾਸ਼ੀ ਮਿਲਦੀ ਹੈ ਤਾਂ ਉਦੋਂ ਹੌਸਲਾ ਵੱਧਿਆ, ਤੁਹਾਡੇ ਕੋਲ ਵੀ ਫਿਰ ਵਧੀਆ ਵਧੀਆ ਗਾਣੇ ਆਉਣਗੇ, ਵਧੀਆ ਵਧੀਆ ਐਡਿਟ ਹੋ ਕੇ ਗਾਣੇ ਆਉਣਗੇ ਜਿਹੜੇ ਤੁਹਾਨੂੰ ਪਸੰਦ ਆਉਣਗੇ, ਤੁਸੀਂ ਇਸੇ ਤਰੀਕੇ ਨਾਲ ਐਂਟਰਟੇਨ ਹੁੰਦੇ ਰਹੋਗੇ। ਜਿਵੇਂ ਕਿ ਅਸੀਂ ਗੱਲ ਕੀਤੀ ਸੀ ਸਾਡੇ ਸ਼ੋਅ ਦਾ ਨਾਮ ਤੁਸੀਂ ਜਾਣਦੇ ਹੋ ਸਾਡਾ ਸਟਾਰ, ਸਟਾਰ ਟਾਕ ਦੇ ਵਿੱਚ ਅਸੀਂ ਅਕਸਰ ਸਟਾਰਸ ਦੇ ਨਾਲ ਗੱਲਬਾਤ ਕਰਦੇ ਹਾਂ, ਪਰ ਅੱਜ ਅਸੀਂ ਗੱਲ ਐਡੀਟਰਸ ਦੇ ਨਾਲ ਕੀਤੀ ਤਾਂ ਕਿ ਉਹ ਵੀ ਅੱਗੇ ਆ ਸਕਣ। ਹੁਣ ਮੈਨੂੰ ਉਮੀਦ ਹੈ ਕਿ ਐਡੀਟਰਸ ਵੀ ਹੁਣ ਸਟਾਰ ਬਣ ਕੇ ਸਾਹਮਣੇ ਆਉਣਗੇ ਅੱਗੇ ਤੋਂ, ਉਹਨਾਂ ਦੇ ਨਾਲ ਵੀ ਸਟਾਰ ਲੱਗਿਆ ਕਰੇਗਾ, ਇੱਕ ਟੈਗ ਲੱਗੇਗਾ ਕਿ ਹਾਂਜੀ ਇਹ ਵੀ ਇੰਡਸਟਰੀ ਦੇ ਵਿੱਚ ਵਧੀਆ ਕੰਮ ਕਰਦੇ ਨੇ। ਤਾਂ ਅਸੀਂ ਵੀ ਅਗਲੀ ਵਾਰ ਫਿਰ ਹਾਜ਼ਰ ਹੋ ਜਾਵਾਂਗੇ ਇੱਕ ਨਵੇਂ ਸਟਾਰ ਦੇ ਨਾਲ। ਤਦ ਤੱਕ ਲਈ ਮੈਨੂੰ ਯਾਨੀ ਕਿ ਉਹਨੂੰ ਕੋੜਾ ਨੂੰ ਦੀ ਇਜਾਜ਼ਤ, ਦੇਖਦੇ ਰਹੋ ਵਿਜ਼ਨ ਪੰਜਾਬ ਟੀਵੀ, ਹਰ ਕਦਮ ਤੁਹਾਡੇ ਨਾਲ।